ਆਪਾਂ ਸਾਰੇ ਦਾ ਸਾਰਾ ਦੁੱਧ ਜਿਹੜਾ ਉਹ ਹੱਥੀਂ ਰਿੜਕ ਕੇ ਅਤੇ ਉਹਦਾ ਜਿਹੜਾ ਘਿਓ ਹੁੰਦਾ ਜੀ, ਘਿਓ ਆਪਣੇ ਜਿਹੜੇ ਰੈਗੂਲਰ ਜਿਹੜੇ ਬੰਦੇ ਜੁੜੇ ਹੋਏ ਆ, ਜਿਹੜੇ ਦਾਲਾਂ ਵਗੈਰਾ ਆਪਣੇ ਤੋਂ ਲੈਂਦੇ ਆ, ਉਹ ਸਾਰਿਆਂ ਨੂੰ ਅਸੀਂ ਪੂਰਾ ਨਹੀਂ ਕਰ ਪਾਉਂਦੇ। ਘਿਓ ਅੱਜ ਦੀ ਤਰੀਕ 'ਚ ਆਪਣੇ ਕੋਲ 3000 ਰੁਪਏ ਲੀਟਰ ਆ ਅਤੇ ਉਹਦਾ ਉਹ ਵੇਟਿੰਗ 'ਚ ਹੀ ਰਹਿੰਦਾ ਹੈ। ਜਿਵੇਂ ਆਪਾਂ ਸੇਬ ਨੂੰ ਲਿਆ ਕੇ ਇੱਥੇ ਲਾ ਕੇ ਅਤੇ ਉਹਨੂੰ ਏਸੀ ਨਾਲ ਪ੍ਰੋਟੈਕਟ ਕਰੀਏ, ਉਹਨੂੰ ਏਸੀ ਲਾ ਕੇ ਦਈਏ, ਤਾਂ ਉਹ ਕਿੱਡੀ ਕੁ ਆਪਣੇ ਸਿਆਣਪ ਵਾਲੀ ਗੱਲ ਆ। ਸੇਮ ਉਹੀ ਗੱਲ ਆ, ਜੇ ਤੁਸੀਂ ਉਹੋ ਜਿਹੀ ਗਾਂ ਲਿਆਓਗੇ ਤਾਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ। ਪਰ ਜਿੱਤ ਇਹਨਾਂ ਦੀ ਹੋਈ, ਹਾਲਾਂਕਿ ਦੁੱਧ ਜ਼ਿਆਦਾ ਐਚਐਫ ਦਾ ਸੀ। ਹਾਂਜੀ, ਜਿੱਤ ਇਹਨਾਂ ਦੀ ਹੋਈ, ਕਿਉਂਕਿ ਇੱਥੋਂ ਬਿਲੋਂਗ ਕਰਦੀਆਂ, ਇੱਥੋਂ ਦੀਆਂ ਨੇ, ਉਹ ਜੀਆਂ ਬਿਮਾਰੀਆਂ ਨਹੀਂ ਇਹਨਾਂ ਨੂੰ, ਹਾਲਾਂਕਿ ਦੁੱਧ ਘੱਟ ਦਿੰਦੀਆਂ। ਬਜ਼ੁਰਗਾਂ ਨੇ ਜਿਹੜੀ ਸੰਭਾਲੀ ਹੋਈ ਨਸਲ ਸੀਗੀ ਉਹ ਸ਼ਾਂਤ ਪਹਿਲੋਂ ਅਤੇ ਦੁੱਧ ਦੀ ਕਾਊਂਟਿੰਗ ਸੈਕਿੰਡ। ਐਚ ਐਫ ਪਹਿਲੇ ਸੂਏ ਉਹਦੇ ਥਣਾਂ 'ਚ ਦਿੱਕਤ ਆ ਜੂਗੀ, ਉਹਨੂੰ ਆਪਾਂ ਕਹਿ ਦਿੰਦੇ ਵੀ ਇਹ ਕਾਣੀ ਹੋ ਗਈ, ਵੀ ਜੇ ਤੁਹਾਡੀ 50,000 ਦੀ ਗਾਂ ਸੀ, ਜੇ ਇੱਕ ਥਣ ਗਿਆ ਤਾਂ 5,000 ਦੀ ਰਹਿ ਗਈ। ਅੱਜ ਤੋਂ 20 ਸਾਲ ਪਿੱਛੇ ਚਲੇ ਜਾਓ ਤਾਂ ਜਿਹੜੇ ਛੋਟੇ ਸ਼ਹਿਰ ਆ ਉਹਨਾਂ 'ਚ ਵੀ ਲਗਭਗ ਮਤਲਬ ਜਿਹੜੇ ਭਾਵੇਂ ਉਹ ਕਿਸੇ ਵੀ ਮਤਲਬ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀ ਲੋਕ, ਭਾਵੇਂ ਬਾਣੀਏ ਸੀਗੇ, ਰੋੜੇ ਸੀਗੇ, ਜੋ ਵੀ ਸੀਗੇ, ਛੋਟੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਘਰਾਂ 'ਚ ਵੀ ਗਾਈਆਂ ਹੁੰਦੀਆਂ ਸੀ, ਅਤੇ ਹੁਣ ਤਾਂ ਪਿੰਡਾਂ 'ਚ ਨਹੀਂ ਹੈਗੀਆਂ। ਇਹ ਬਾਈ ਹੱਥ ਫਰਾਉਣ ਆਈ ਆ, ਤੁਸੀਂ ਇਹਦੇ ਹੱਥ ਫੇਰ ਦਿਓ। ਅੱਛਾ, ਥਾਈਵਾਲ ਬਾਰੇ ਤਾਂ ਇਹ ਵੀ ਸੁਣਿਆ ਵੀ ਇਹ ਕਈ ਬਿਮਾਰੀਆਂ ਨੂੰ ਲੋਡ ਕਰਦੀ ਹੈ ਪਿੰਡੇ ਤੇ ਹੱਥ ਫੇਰੋ। ਹੁਣ ਜਿਵੇਂ ਇਹਨੇ ਹੁਣ ਆਪਣਾ ਹੱਥ ਜੂਠਾ ਕੀਤਾ ਆ, ਹੁਣ ਕੀ ਪਤਾ ਇਹਨੇ ਮੇਰੇ ਕਿੰਨੇ ਕੁ ਰੋਗ ਕੱਟ ਦੇਣੇ ਆ। ਇਹ ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰੂਗੀ, ਇੱਥੋਂ ਮੈਂ ਬੈਕਟੀਰੀਆ ਲਿਆ ਉਹਦੇ ਨਾਲ ਮੇਰੀ ਬੋਡੀ ਫਾਈਟ ਬੈਕ ਕਰਦੀ ਆ। ਹਾਲਾਂਕਿ ਆਪਾਂ ਇਹਨਾਂ ਚੀਜ਼ਾਂ ਦੇ ਬਹੁਤ ਜ਼ਿਆਦਾ ਗਿਆਨੀ ਨਹੀਂ ਗੇ। ਅਤੇ ਜਿਹੜੇ ਤੁਹਾਡੇ ਤੋਂ ਗਾਵਾਂ ਖਰੀਦ ਕੇ ਲੈ ਕੇ ਜਾਂਦੇ ਆ, ਕਈ ਵਾਰ ਤੁਹਾਡੇ ਤੋਂ ਇਹ ਵੀ ਹੋ ਜਾਂਦਾ ਵੀ ਮਤਲਬ ਧੱਕੇ ਨਾ ਲੈ ਜਾਣ? ਤੁਸੀਂ ਮੈਨੂੰ ਲੱਗਦਾ ਕਿਸੇ ਫਿਰਾਕ 'ਚ ਹੋਇਆ। ਸਤਿ ਸ਼੍ਰੀ ਅਕਾਲ ਜੀ, ਅਸੀਂ ਗੰਗਾਨਗਰ ਰਾਜਸਥਾਨ ਦੇ ਵਿੱਚ ਹਾਂ, ਨਵਰੂਪ ਸਿੰਘ ਹੋਣਾ ਦੇ ਘਰ। ਪਹਿਲਾਂ ਅਸੀਂ ਜਿਹੜੇ ਸਾਡੇ ਪਸ਼ੂ ਹੁੰਦੇ ਸੀ, ਸਾਡੀਆਂ ਗਾਵਾਂ ਮੱਝਾਂ ਹੁੰਦੀਆਂ ਸੀ ਜਿਹੜੀਆਂ, ਉਹ ਦੇਸੀ ਸੀ, ਉਹਨਾਂ ਦਾ ਦੁੱਧ ਵੀ ਬੜਾ ਕਮਾਲ ਦਾ ਸੀ, ਘੱਟ ਦਿੰਦੀਆਂ ਸੀ ਪਰ ਗੁਣਵੱਤਾ ਵਾਲਾ ਹੁੰਦਾ ਸੀ। ਹੌਲੀ ਹੌਲੀ ਐਚ ਐਫ ਗਾਵਾਂ ਜਾਂ ਜਿਹਨੂੰ ਅਮਰੀਕਨ ਗਾਵਾਂ ਕਹਿੰਦੇ ਹਾਂ ਅਸੀਂ, ਉਹ ਆ ਗਈਆਂ, 80-100 ਲੀਟਰ ਦੁੱਧ ਹੋ ਗਿਆ, ਪਰ ਉਹ ਦੁੱਧ ਦੇ ਵਿੱਚ ਉਹ ਤੱਤ ਨਹੀਂ ਰਹੇ, ਉਹ ਕਮਾਲ ਨਹੀਂ ਰਿਹਾ, ਬਿਮਾਰੀਆਂ ਵੱਧ ਗਈਆਂ। ਪਰ ਇਹਨਾਂ ਨੇ ਉਹੀ ਜਿਹੜੀਆਂ ਆਪਣੀਆਂ ਦੇਸੀ ਸਾਹੀਵਾਲ ਗਾਵਾਂ ਉਹ ਰੱਖੀਆਂ ਹੋਈਆਂ, ਤੁਸੀਂ ਉਹਨਾਂ ਦੀਆਂ ਆਵਾਜ਼ਾਂ ਤੋਂ ਸੁਣ ਸਕਦੇ ਹੋ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋ, ਦੇਖਣ ਨੂੰ ਵੀ ਬਹੁਤ ਸੋਹਣੀਆਂ ਲੱਗਦੀਆਂ, ਅਤੇ ਉਹਨਾਂ ਦੇ ਦੁੱਧ ਦੇ ਵਿੱਚ ਅਤੇ ਘਿਓ ਦੇ ਵਿੱਚ ਬਹੁਤ ਤੱਤ ਹੈ। ਬਾਕੀ ਹੋਰ ਇਹਨਾਂ ਗਾਵਾਂ ਬਾਰੇ ਗੱਲਬਾਤ ਕਰਾਂਗੇ, ਜਿਹੜੀ ਕਿ ਆਪਣੇ ਬਜ਼ੁਰਗਾਂ ਨੇ ਕਿਉਂ ਚੋਣ ਕੀਤੀ ਇਹਨਾਂ ਗਾਵਾਂ ਦੀ। ਇਹਨਾਂ ਨੂੰ ਰੁਕਵਾ ਦਈਏ ਥੋੜ੍ਹਾ ਜਿਹਾ, ਜੋਜੋ ਕਿੰਨਾ ਕੁ ਟਾਈਮ ਲਾਉਣਾ ਆਪਾਂ ਇੱਥੇ? ਬਸ ਕੋਈ ਨਹੀਂ, ਕਰ ਲੈਣ ਦਿਓ ਉਹਨਾਂ ਨੂੰ ਕੰਮ, ਮੈਂ ਤਾਂ ਨਹੀਂ, ਉਹ ਫਿਰ ਸਾਰੀਆਂ ਭੱਜਣਗੀਆਂ ਨਾ, ਇਹਨਾਂ ਨੇ ਨੌ ਕੱਟ। ਅੱਛਾ, ਫਿਰ ਇਹਨਾਂ ਨੂੰ ਖੜਾ ਦਿਓ ਥੋੜ੍ਹਾ ਜਿਹਾ। ਜੋਜੋ ਰੁਕ ਜਾ ਥੋੜ੍ਹਾ ਜਿਹਾ, ਐਸੇ ਕਰ, ਗਰਮੇ ਜਾ, ਇਸਕੇ ਲਈ ਇਹ ਇੱਕ ਜੱਗ ਲੱਸੀ ਪਹਿਲੇ ਪੀਏਗਾ, ਠੀਕ ਹੈ? ਪਾਉਂਦਾ ਪਤਾ ਨਹੀਂ ਕਿੱਥੇ ਆ, ਪਰ ਇਹ ਜੱਗ ਪੀਊਗਾ, ਲਿਆ ਕੇ ਦੇਣ ਜਾ। ਬਾਈ ਤੁਸੀਂ ਵੀ ਉਰੇ ਆ ਜਾਓ ਨੇੜੇ, ਆ ਲਓ ਮਾੜਾ ਜਿਹਾ, ਮੈਂ ਲਾ ਦਿੰਦਾ। ਮੈਂ ਜ਼ਿਆਦਾ ਸਵਾਲ ਵਾਲਾ ਨਹੀਂ, ਮੇਰਾ ਮਤਲਬ ਉਹ ਨਹੀਂ ਨਾ, ਉਨਾ ਫਲੂਐਂਟ ਟੌਪਿਕ ਨਹੀਂ ਹੈ ਮੇਰੇ ਇਹ, ਮੈਂ ਮਤਲਬ ਸਟਿਪਨੀ ਦਾ ਹੀ ਵਾਂ। ਕੋਈ ਚੱਕਰ ਨਹੀਂ, ਕਦੀ ਕਦੀ ਵਰਤੀ ਜਾਣ ਵਾਲੀ। ਬਾਈ ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ ਵੀ ਤੁਸੀਂ ਜਦੋਂ ਮੈਨੂੰ ਕੱਲ੍ਹ ਮਿਲੇ ਸੀ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਆ ਕੇ ਕਿਹਾ ਸੀ ਵੀ ਯਾਰ ਮੈਂ ਡੈਰੀ ਦਾ ਕੰਮ ਸ਼ੁਰੂ ਕੀਤਾ ਸੀ। ਹਾਂਜੀ, ਹੈ ਨਾ? ਹਾਂਜੀ ਹਾਂਜੀ। ਉਹ ਸਮਾਂ ਅਤੇ ਉਹ ਕਿੱਸਾ, ਉਹ ਕੀ ਸੀ ਗੱਲਬਾਤ, ਉਹਦੇ ਬਾਰੇ ਦੱਸੋ, ਕਿਉਂਕਿ ਬਹੁਤ ਸਾਰੇ ਅੱਜ ਦੇ ਨੌਜਵਾਨ ਕਹਿੰਦੇ ਅਸੀਂ ਡੈਰੀ ਖੋਲ੍ਹਣੀ ਹੈ। ਹਾਂਜੀ ਹਾਂਜੀ, ਡੇਅਰੀ ਖੋਲ੍ਹਣਾ ਕੋਈ ਐਡੀ ਮਤਲਬ ਚੈਲੇਂਜਿੰਗ ਇਸ ਕਰਕੇ ਆ ਕਿ ਦੁੱਧ ਦਾ ਰੇਟ ਨਹੀਂ ਮਿਲਦਾ ਜੀ,
ਤੁਸੀਂ ਉਹ ਗੱਲ ਕਰ ਰਹੇ ਹੋ ਜਿਹੜੀ ਦੋ ਭਰਾਵਾਂ ਵਾਲੀ ਸੁਣਾਈ ਸੀ ਤੁਹਾਨੂੰ। ਉਹ ਦੋ ਭਰਾਵਾਂ ਵਾਲੀ ਵੀ ਖਾਸ ਤੌਰ 'ਤੇ ਮੈਨੂੰ ਉੱਥੋਂ ਸ਼ੁਰੂ ਕਰੋ ਜਿੱਥੋਂ ਤੁਸੀਂ ਆਪ ਐਚ ਐਫ ਗਾਵਾਂ ਰੱਖਣੀਆਂ ਸ਼ੁਰੂ ਕੀਤੀਆਂ। ਅੱਛਾ, ਕਿਉਂ ਤੁਸੀਂ ਇੱਧਰ ਆਏ? ਬਿਲਕੁਲ ਹਾਂਜੀ, 2009 'ਚ ਆਪਾਂ ਐਚ ਐਫ ਗਾਵਾਂ ਦਾ ਫਾਰਮ ਜਿਹੜਾ ਉਹ ਬਣਾਉਣਾ ਸ਼ੁਰੂ ਕੀਤਾ ਅਤੇ ਕੰਪਲੀਟ ਕਰਤਾ। ਅਤੇ ਅਸੀਂ ਗਾਵਾਂ ਜਿਹੜੀਆਂ ਐਚ ਐਫ ਗਾਵਾਂ ਜਿਹੜੀਆਂ ਸੀਗੀਆਂ ਉਹ ਏਰੀਏ 'ਚੋਂ ਖਰੀਦਦੇ ਰਹੇ। ਸਾਡੇ ਕੋਲ ਘਰ ਜਿਹੜੀਆਂ ਸੀਗੀਆਂ 3 ਸਾਹੀਵਾਲ ਸੀਗੀਆਂ ਉਸ ਟਾਈਮ। ਅੱਛਾ, ਤਾਂ ਹੁਣ ਆਪਾਂ ਕੀ ਕੀਤਾ ਵੀ ਜਿੰਨੀਆਂ ਵੀ ਐਚ ਐਫ ਗਾਵਾਂ ਇਕੱਠੀਆਂ ਕੀਤੀਆਂ ਸੀਗੀਆਂ ਉਹਨਾਂ ਦੇ ਜਿਹੜੇ ਚੈਲੇਂਜਸ ਸੀਗੇ ਉਹ ਆਪਾਂ ਨੂੰ ਫਿਰ ਪਤਾ ਲੱਗਣ ਲੱਗੇ ਵੀ ਉਹ ਇੱਕ ਤਾਂ ਬਿਮਾਰ ਬਹੁਤ ਹੁੰਦੀਆਂ ਸੀਗੀਆਂ, ਦੂਸਰਾ ਦੁੱਧ ਪੱਖੋਂ ਤਾਂ ਬਹੁਤ ਵਧੀਆ ਸੀਗੀਆਂ ਪਰ ਇਹ ਸੀ ਵੀ ਜਿਹੜੀ ਬਿਮਾਰੀ ਸੀਗੀ ਐਚ ਐਫ ਦੇ ਜਾਂ ਜਰਸੀ ਦੇ ਜਿਹੜੀਆਂ ਦਿੱਕਤਾਂ ਆਉਂਦੀਆਂ, ਇੱਕ ਤਾਂ ਉਹਨਾਂ ਦਾ ਇਹ ਇਸ ਏਰੀਏ ਦੀਆਂ ਨਹੀਂ ਆ, ਉਹ ਜਿਹੜੀ ਮੇਨ ਗੱਲ ਆ ਉਹ ਬਾਹਰ ਦੀਆਂ ਆ, ਉਹ ਆਪਦੇ ਏਰੀਏ 'ਚ ਜਾਂ ਜਿੱਥੋਂ ਦੀ ਉਹਦੀ ਹੋਂਦ ਹੈਗੀ ਆ ਉੱਥੇ ਤਾਂ ਉਹ ਬਹੁਤ ਚੰਗੀ ਹੋਊਗੀ। ਪਰ ਉਹ ਉਹੀ ਗੱਲ ਆ ਜਿਹੜੀ ਮੈਂ ਬਹੁਤ ਵਾਰੀ ਜ਼ਿਕਰ ਕਰਦਾ ਹੁੰਦਾ ਵੀ ਜਿਵੇਂ ਆਪਾਂ ਸੇਬ ਨੂੰ ਲਿਆ ਕੇ ਇੱਥੇ ਲਾ ਕੇ ਅਤੇ ਉਹਨੂੰ ਏਸੀ ਨਾਲ ਪ੍ਰੋਟੈਕਟ ਕਰੀਏ ਉਹਨੂੰ ਏਸੀ ਲਾ ਕੇ ਦਈਏ ਤਾਂ ਉਹ ਕਿੱਡੀ ਕੁ ਆਪਣੇ ਸਿਆਣਪ ਵਾਲੀ ਗੱਲ ਆ। ਸੇਮ ਉਹੀ ਗੱਲ ਆ ਜੇ ਤੁਸੀਂ ਉਹੋ ਜਿਹੀ ਗਾਂ ਲਿਆਓਗੇ ਤਾਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ ਵੀ ਉਹਨਾਂ ਨੂੰ ਕੂਲਰ ਵੀ ਲਾਉਣੇ ਪੈਣੇ ਆ, ਫਿਰ ਉਹ ਬਿਮਾਰ ਵੀ ਬਹੁਤ ਹੋਣਗੀਆਂ ਕਿਉਂਕਿ ਉਹ ਇੱਥੋਂ ਦੇ ਮੌਸਮ ਨਾਲ ਉਹਨਾਂ ਦਾ ਸਾਰਾ ਸਿਸਟਮ ਨਹੀਂ ਸੈੱਟ ਪੈਂਦਾ। ਮਤਲਬ ਆਪਾਂ ਨੂੰ ਸਮਝ ਆਉਣ ਦਾ ਕਾਰਨ ਇਹ ਸੀਗਾ ਵੀ ਆਪਣੇ ਕੋਲ ਕੰਪੈਰੀਜ਼ਨ ਵਾਸਤੇ ਇੱਕ ਲਾਈਨ ਇਹਨਾਂ ਦੀ ਵੀ ਸੀਗੀ ਵੀ 3 ਗਾਈਆਂ ਸਾਹੀਵਾਲ ਦੀਆਂ ਸੀਗੀਆਂ ਜਿਹੜੀਆਂ ਉਹ ਮਤਲਬ ਵੱਧ ਰਹੀਆਂ ਸੀ ਉਹਦੀ ਵੀ ਫੈਮਿਲੀ, ਅਤੇ ਐਚ ਐਫ ਇੱਕ ਸਾਈਡ 'ਤੇ ਚੱਲ ਰਹੀਆਂ ਸੀ ਇੱਕ ਸਾਈਡ 'ਤੇ ਚੱਲ ਰਹੀਆਂ ਸੀ, ਅਤੇ ਕੰਪੈਰੀਜ਼ਨ ਸੀਗਾ ਆਪਣੇ ਕੋਲ ਘਰ ਹੀ ਵੀ ਆਪਾਂ ਕੰਪੇਅਰ ਕਰੀਏ ਵੀ ਕੀ ਹੋ ਰਿਹਾ ਹੈ, ਮਤਲਬ ਉੱਧਰ ਕੀ ਹੋ ਰਿਹਾ ਅਤੇ ਇੱਧਰ ਕੀ ਹੋ ਰਿਹਾ। ਪਰ ਜਿੱਤ ਇਹਨਾਂ ਦੀ ਹੋਈ, ਹਾਲਾਂਕਿ ਦੁੱਧ ਜ਼ਿਆਦਾ ਐਚ ਐਫ ਦਾ ਸੀ। ਹਾਂਜੀ, ਜਿੱਤ ਇਹਨਾਂ ਦੀ ਹੋਈ ਕਿਉਂਕਿ ਇੱਥੋਂ ਬਿਲੋਂਗ ਕਰਦੀਆਂ ਇੱਥੋਂ ਦੀਆਂ ਨੇ, ਉਹ ਜਿਹੀਆਂ ਬਿਮਾਰੀਆਂ ਨਹੀਂ ਇਹਨਾਂ ਨੂੰ, ਹਾਲਾਂਕਿ ਦੁੱਧ ਘੱਟ ਦਿੰਦੀਆਂ ਨੋ ਡਾਊਟ, ਪਰ ਉਹ ਜੇ ਹੋਰ ਵੀ ਬਹੁਤ ਇਹਨਾਂ ਦੇ ਮਤਲਬ ਜਿਹੜੇ। ਇਹ ਉਹੀ ਜਿਹੜੀ ਤੁਹਾਡੇ ਕੋਲ ਪਹਿਲਾਂ ਸੀ ਨਸਲ ਉਹੀ ਚੱਲਦੀ ਆ ਰਹੀ ਹੈ ਸਾਹੀਵਾਲ ਦੀ ਜਾਂ ਵਿੱਚ ਤੁਸੀਂ ਬਦਲ ਕੇ ਲੈ ਆਉਣੇ? ਨਹੀਂ, ਸਾਡੇ ਕੋਲ ਅਸਲ 'ਚ ਜਿਹੜੀ ਆ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਪੁਰਾਣੇ ਨਾਮਧਾਰੀ ਸੰਪਰਦਾ ਨਾਲ ਰਿਲੇਟਡ ਸੀਗੇ ਜੀ, ਅਤੇ ਇਸ ਕਰਕੇ ਜਿਹੜੀ ਸਾਡੇ ਘਰਾਂ 'ਚ ਜਿਹੜੀਆਂ ਇਹ ਗਾਵਾਂ ਪਤਾ ਨਹੀਂ ਕਦੋਂ ਦੀਆਂ ਆ, ਅਤੇ ਅਸੀਂ ਜ਼ਰੂਰ ਕੋਈ 7 ਕੁ ਵੱਛੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਰਾਠੀ ਵੱਛੀਆਂ ਨੂੰ ਸੀਮਨ ਰਖਾ ਕੇ ਉਹਨਾਂ ਦੇ ਵੀ ਅੱਜ 8-8 10-10 ਬੱਚੇ ਉਹਨਾਂ ਨੇ ਵੀ ਦੇਤੇ ਆ। ਪਰ ਉਹ ਅੱਜ ਵੀ ਜੇ ਮੈਂ ਤੁਹਾਨੂੰ ਮਤਲਬ ਦੱਸਾਂ ਵੀ ਆਹ ਗਾਂ ਵੇਖੋ ਅਤੇ ਉਹ ਵੇਖੋ, ਜਿਹੜੀਆਂ ਆਪਣੇ ਕੋਲ ਪਹਿਲਾਂ ਦੀਆਂ ਸੀਗੀਆਂ ਉਹਨਾਂ ਦਾ ਰੰਗ ਰੂਪ ਸਾਰਾ ਕੁਛ ਅਲੱਗ ਆ, ਉਹਨਾਂ ਦੀਆਂ ਆਦਤਾਂ ਕਿਉਂਕਿ ਬਜ਼ੁਰਗਾਂ ਨੇ ਜਿਹੜੀ ਸੰਭਾਲੀ ਹੋਈ ਨਸਲ ਸੀਗੀ ਉਹ ਸ਼ਾਂਤ ਪਹਿਲਾਂ ਅਤੇ ਦੁੱਧ ਦੀ ਕਾਊਂਟਿੰਗ ਸੈਕਿੰਡ, ਵੀ ਪਹਿਲਾਂ ਉਹ ਠੰਡੇ ਸੁਭਾਅ ਦੀ ਹੋਵੇ, ਜੇ ਸੁਭਾਅ ਗਰਮ ਹੋਊਗਾ ਤਾਂ ਦੁੱਧ ਬਾਹਲਾ ਵੀ ਕੀ ਕਰੂਗਾ। ਸੋ ਇਹਨਾਂ ਦੇ ਵਿੱਚ ਉਹ ਬੜੀ ਇੱਕ ਪਰਖ ਸੀ, ਉਹ ਸਾਨੂੰ ਬੜਾ ਇੱਕ ਗਿਫਟਡ ਮਿਲੀ ਉਹ ਚੀਜ਼, ਅਤੇ ਉਸੇ ਚੀਜ਼ ਨੂੰ ਆਪਾਂ ਫਿਰ ਕੈਰੀ ਔਨ ਕੀਤਾ ਅਤੇ ਅੱਜ ਜੋ ਆ ਸਾਹਮਣੇ ਤੁਸੀਂ ਵੇਖ ਰਹੇ। ਜਿਹੜਾ ਜਿਵੇਂ ਤੁਸੀਂ ਮੈਨੂੰ ਦੱਸ ਰਹੇ ਸੀਗੇ ਵੀ ਦੁੱਧ ਜਿਹੜਾ ਹੈਗਾ ਹਾਂਜੀ ਉਹ ਪੂਰਤੀ ਨਹੀਂ ਕਰ ਸਕਦਾ, ਮਤਲਬ ਜੇ ਤੁਸੀਂ ਐਚ ਐਫ ਵੀ ਰੱਖੋ ਤਾਂ ਤੁਹਾਡਾ ਘਰ ਪੂਰਾ ਨਹੀਂ ਕਰ ਸਕਦਾ, ਜੇ ਆਪਾਂ ਮਤਲਬ ਲਾਭ ਦੇ ਹਿਸਾਬ ਨਾਲ ਵੀ ਦੇਖੀਏ ਵੀ ਇਹ ਕਾਰੋਬਾਰ ਠੀਕ ਹੈ। ਹਾਂਜੀ, ਉਹ ਕਿਵੇਂ ਤੁਸੀਂ ਸਮਝਦੇ ਕਿਉਂ ਨਹੀਂ? ਉਹ ਲਾਭ ਵਾਸਤੇ ਇਸ ਕਰਕੇ ਨਹੀਂ ਠੀਕ ਜੀ, ਅੱਬਲ ਤਾਂ ਜਿਹੜੀ ਐਚ ਐਫ ਪਹਿਲੇ ਸੂਏ ਉਹਦੇ ਥਣਾਂ 'ਚ ਦਿੱਕਤ ਆ ਜੂਗੀ, ਉਹਨੂੰ ਆਪਾਂ ਕਹਿ ਦਿੰਦੇ ਵੀ ਇਹ ਕਾਣੀ ਹੋ ਗਈ, ਵੀ ਜੇ ਤੁਹਾਡੀ 50,000 ਦੀ ਗਾਂ ਸੀ ਜੇ ਇੱਕ ਥਣ ਗਿਆ ਤਾਂ 5,000 ਦੀ ਰਹਿ ਗਈ, ਐਡਾ ਬਿਗ ਲੋਸ ਜਿਹੜਾ ਆ ਉਹ ਬਹੁਤ ਚੈਲੇਂਜਿੰਗ ਇਸ ਕਰਕੇ ਸੀਗਾ ਵੀ ਜਾਂ ਤਾਂ ਐਚ ਐਫ ਜਿਹੜੀ ਉਹ ਪਹਿਲੇ ਸੂਏ ਇੱਕ ਥਣ ਜਾਊਗਾ, ਨਹੀਂ ਤਾਂ ਦੂਜੇ ਅਤੇ ਤੀਜੇ ਤਾਂ ਸਾਬਤ ਤੁਹਾਨੂੰ ਮਿਲਣੀ ਬਹੁਤ ਮੁਸ਼ਕਲ ਨਾਲ ਕੋਈ ਗਾਂ ਹੋਊਗੀ ਜਿਹੜੀ ਤੀਸਰੇ ਸੂਏ ਤਾਂ ਉਹ ਰਿਪੀਟ ਵੀ ਨਾ ਹੋਈ ਹੋਵੇ ਅਤੇ ਉਹਦਾ ਥਣ ਵੀ ਨਾ ਖਰਾਬ ਹੋਇਆ ਹੋਵੇ। ਸੋ ਇਹ ਜਿਹੜੀ ਆ ਉਹਦਾ ਬੜਾ ਇੱਕ ਵੱਡਾ ਡਰੋਬੈਕ ਸੀਗਾ। ਅਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਸਾਨੂੰ ਅਸੀਂ 2012 'ਚ ਜਦੋਂ ਐਚ ਐਫ ਜਿੱਦਣ ਤੋਂ ਕੱਟ ਡਾਊਨ ਕਰਤੀ ਵੀ ਹੁਣ ਅੱਜ ਤੋਂ ਬਾਅਦ ਐਚ ਐਫ ਦਾ ਸੀਮਨ ਹੀ ਨਹੀਂ ਦਿਖਾਉਣਾ, ਤਾਂ ਉਦੋਂ ਅਸੀਂ 40 ਰੁਪਈਏ ਰੇਟ ਜਿਹੜਾ ਸੀਗਾ, ਸਾਡੇ ਇੱਥੇ ਨੇੜੇ ਸ਼ਹਿਰ ਆ ਰਾਜ ਸਿੰਘ ਨਗਰ, ਉੱਥੇ ਕਾਊਂਟਰ ਲਾ ਕੇ 40 ਰੁਪਈਏ ਦੁੱਧ ਸੇਲ ਕਰ ਰਹੇ ਸੀਗੇ। ਅੱਜ ਵੀ ਸਾਡੇ ਸ਼ਹਿਰ ਦਾ ਰੇਟ 40 ਰੁਪਈਏ ਨਹੀਂ ਗਾ, 35-36-38 ਤਾਈਂ ਤੁਰਿਆ ਫਿਰਦਾ, 10 ਸਾਲ ਹੋ ਗਏ ਉਸ ਗੱਲ ਨੂੰ। ਅਤੇ ਇਹ ਵੀ ਇੱਕ ਜਿਹੜਾ ਆ ਵੱਡਾ ਡਰੋਬੈਕ ਆ ਵੀ ਦੁੱਧ ਦੇ ਰੇਟ ਜਿਹੜੇ ਆ ਉੱਥੇ ਹੀ ਖੜ੍ਹੇ ਆ ਅਤੇ ਸਾਰਾ ਕੁਛ ਜਿਹੜਾ ਸਮਾਨ ਬਹੁਤ ਮਹਿੰਗਾ ਹੋ ਗਿਆ। ਹਾਂਜੀ, ਇਹਦੇ 'ਚ ਫਿਰ ਜੇ ਦੇਖਿਆ ਜਾਵੇ ਬਈ ਜਿਵੇਂ ਦੁੱਧ ਘੱਟ ਦਿੰਦੀਆਂ
ਅਤੇ ਰਾਸ਼ਨ ਪਾਣੀ ਤਾਂ ਉਵੇਂ ਹੀ ਖਾ ਜਾਂਦੀਆਂ ਹੋਣਗੀਆਂ ਲਗਭਗ, ਪਰ ਫਿਰ ਵੀ ਇਹਨਾਂ ਦੇ ਵਿੱਚ ਫਿਰ ਪੜਤਾ ਕਿਵੇਂ? ਰਾਸ਼ਨ ਉਹਨਾਂ ਨਹੀਂ ਖਾ ਜਾਂਦੀਆਂ ਜੀ। ਅੱਛਾ, ਰਾਸ਼ਨ ਨਹੀਂ ਉਹਨਾਂ? ਚੌਥਾ ਹਿੱਸਾ ਖਾਣਾ ਇਹਨਾਂ ਨੇ, ਘੱਟ ਐਚ ਐਫ ਦੇ ਮੁਕਾਬਲੇ ਚੌਥਾ ਹਿੱਸਾ ਹੀ ਖਾਣਾ ਇਹਨਾਂ ਨੇ। ਅੱਛਾ, ਸਪੇਸ ਘੱਟ ਲੈਣੀ ਆ, ਖਾਣਾ ਘੱਟ ਆ, ਮਤਲਬ ਇਹ ਐਵੇਂ ਦੀ ਗਾਂ ਸੀ ਵੀ ਹਰ ਘਰ 'ਚ ਚਾਹੀਦੀ ਸੀ ਜਿਵੇਂ ਆਪਣੇ ਆਮ ਪਿੰਡਾਂ 'ਚ, ਤਾਂ ਹੁਣ ਤਾਂ ਪਿੰਡਾਂ 'ਚ ਵੀ ਹੈ ਨਹੀਂ ਲੋਕਾਂ ਦੇ ਘਰਾਂ 'ਚ, ਨਹੀਂ ਹੈ ਨਹੀਂ ਉਹ ਤਾਂ, ਮਤਲਬ ਹੁਣ ਤਾਂ ਦੇਖਣ ਨੂੰ ਵੀ ਨਹੀਂ ਮਿਲਦੀ। ਪਹਿਲਾਂ ਕੀ ਸੀਗਾ, ਅੱਜ ਤੋਂ 20 ਸਾਲ ਪਿੱਛੇ ਚਲੇ ਜਾਓ ਤਾਂ ਜਿਹੜੇ ਛੋਟੇ ਸ਼ਹਿਰ ਆ ਉਹਨਾਂ 'ਚ ਵੀ ਲਗਭਗ ਮਤਲਬ ਜਿਹੜੇ ਭਾਵੇਂ ਉਹ ਕਿਸੇ ਵੀ ਮਤਲਬ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀ ਲੋਕ, ਭਾਵੇਂ ਬਾਣੀਏ ਸੀਗੇ, ਰੋੜੇ ਸੀਗੇ, ਜੋ ਵੀ ਸੀਗੇ ਛੋਟੇ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਘਰਾਂ 'ਚ ਵੀ ਗਾਈਆਂ ਹੁੰਦੀਆਂ ਸੀ, ਅਤੇ ਹੁਣ ਤਾਂ ਪਿੰਡਾਂ 'ਚ ਨਹੀਂ ਹੈਗੀਆਂ। ਉਵੇਂ ਇਹ ਭਰਪਾਈ ਕਰ ਸਕਦੀਆਂ ਦੁੱਧ ਦੀ, ਅਦਰਵਾਈਜ਼ ਨਹੀਂ ਕਰ ਸਕਦੀਆਂ। ਵੀ ਜ਼ਿਆਦਾ ਘਰਾਂ 'ਚ ਹੋਣ ਅਤੇ ਬਿਮਾਰ ਹੋਣਾ ਨਹੀਂ ਇਹਨਾਂ ਨੇ, ਥੋੜ੍ਹਾ ਖਾਣਾ ਹਰ ਬੰਦੇ ਨੂੰ ਰੱਖਣਾ ਚਾਹੀਦਾ। ਫਿਰ ਇਹਦਾ ਫਿਰ ਤੁਸੀਂ ਦੁੱਧ ਜਿਹੜਾ ਹੈਗਾ ਜਾਂ ਕੀ ਰੇਟ ਵੇਚਦੇ ਹੋ, ਰੇਟ ਜਾਂ ਲਾ ਲਓ ਜਿਵੇਂ ਤੁਸੀਂ 40 ਦੱਸਿਆ ਪਹਿਲਾਂ, ਇਹਨਾਂ ਨੂੰ ਫਿਰ ਕਿਵੇਂ ਤੁਸੀਂ ਇਹਦਾ ਉਤਪਾਦ ਵੇਚਦੇ ਹੋ? ਇਹਨਾਂ ਦਾ ਜੀ ਅਸੀਂ ਦੁੱਧ ਸੇਲ ਕਰਨਾ ਬੰਦ ਕਰਤਾ ਸੀਗਾ। ਫਿਰ ਅਸੀਂ ਕੀ ਕੀਤਾ ਵੀ ਜਿਵੇਂ ਆਪਾਂ ਔਰਗੈਨਿਕ ਫਾਰਮਿੰਗ ਕਰਦੇ ਹਾਂ ਉਹਦੇ 'ਚ ਆਪਾਂ ਨੂੰ ਲੱਸੀ ਦੀ ਲੋੜ ਆ, ਉਹਦੇ 'ਚ ਆਪਾਂ ਨੂੰ ਇਹਨਾਂ ਦਾ ਯੂਰਿਨ ਦੀ ਲੋੜ ਆ, ਗੋਹੇ ਦੀ ਲੋੜ ਆ, ਜਿਸ ਤੋਂ ਆਪਾਂ ਫਰਮੈਂਟੇਸ਼ਨ ਕਰਕੇ ਬੈਕਟੀਰੀਆ ਡਿਵੈਲਪ ਕਰਦੇ ਹਾਂ, ਜਾਂ ਲੱਸੀ ਤੋਂ ਜਿਹੜੀ ਆ ਉਹ ਆਪਣੀ ਐਜ਼ ਆ ਫੰਗੀਸਾਈਡ ਯੂਜ਼ ਕਰਦੇ ਹਾਂ, ਉਹਨੂੰ ਸਪਰੇਆਂ ਦੇ ਕੰਮ 'ਚ ਲੈਂਦੇ ਹਾਂ, ਤਾਂ ਆਪਾਂ ਸਾਰੇ ਦਾ ਸਾਰਾ ਦੁੱਧ ਜਿਹੜਾ ਉਹ ਹੱਥੀਂ ਰਿੜਕ ਕੇ, ਅਤੇ ਉਹਦਾ ਜਿਹੜਾ ਘਿਓ ਹੁੰਦਾ ਜੀ, ਘਿਓ ਆਪਣੇ ਜਿਹੜੇ ਰੈਗੂਲਰ ਜਿਹੜੇ ਬੰਦੇ ਜੁੜੇ ਹੋਏ ਆ ਜਿਹੜੇ ਦਾਲਾਂ ਵਗੈਰਾ ਆਪਣੇ ਤੋਂ ਲੈਂਦੇ ਆ, ਉਹ ਸਾਰਿਆਂ ਨੂੰ ਅਸੀਂ ਪੂਰਾ ਨਹੀਂ ਕਰ ਪਾਉਂਦੇ, ਤਾਂ ਸਾਰੇ ਦਾ ਸਾਰਾ ਜਿਹੜਾ ਉਹ ਘਿਓ 'ਚ ਜਾਂਦਾ ਆ, ਅਤੇ ਲੱਸੀ ਜਿਹੜੀ ਉਹ ਆਪਣੇ ਖਾਦ ਸੋਰੀ ਸਪਰੇ ਦੇ ਕੰਮ ਜਿਹੜੀ ਉਹ ਖੇਤਾਂ 'ਚ ਆਉਂਦੀ ਹੈ ਜੀ। ਅਤੇ ਘਿਓ ਅੱਜ ਦੀ ਤਰੀਕ 'ਚ ਆਪਣੇ ਕੋਲ 3000 ਰੁਪਏ ਲੀਟਰ ਆ, ਅਤੇ ਉਹਦਾ ਉਹ ਵੇਟਿੰਗ 'ਚ ਹੀ ਰਹਿੰਦਾ ਆ, ਅਤੇ ਉਹ ਗਰਮੀਆਂ 'ਚ ਜਿਵੇਂ ਹੁਣ ਹੋਲੀ ਤੋਂ ਲੈ ਕੇ ਦਿਵਾਲੀ ਤਾਈਂ ਤਾਂ ਤੁਹਾਨੂੰ ਮਿਲ ਜੂਗਾ, ਤੁਸੀਂ ਆਏ ਹੋ, ਅਤੇ ਦਿਵਾਲੀ ਤੋਂ ਲੈ ਕੇ ਫਿਰ ਜਿਹੜਾ ਸਿਆਲ ਜਿਹੜਾ ਹੁੰਦਾ ਆ ਸਾਰਾ ਉਹ ਸ਼ੋਰਟੇਜ ਰਹਿੰਦੀ ਆ ਗਰਮੀਆਂ ਗਰਮੀਆਂ। ਸੁਣਨ ਨੂੰ ਮਹਿੰਗਾ ਲੱਗ ਰਿਹਾ 3000 ਰੁਪਏ, 3000 ਰੁਪਏ ਲੀਟਰ, ਮਤਲਬ ਸੁਣਨ ਨੂੰ ਮਹਿੰਗਾ, ਅਦਰਵਾਈਜ਼ ਉਹ ਮਹਿੰਗਾ ਨਹੀਂ ਗਾ। ਜੋ ਇਹ ਖਾ ਰਹੀਆਂ ਮਤਲਬ ਸਾਰਾ ਔਰਗੈਨਿਕ ਚਾਰਾ ਖਾਂਦੀਆਂ ਇਹ, ਫਿਰ ਇਹ ਦੁੱਧ ਕਿੰਨਾ ਕੁ ਦਿੰਦੀਆਂ, ਮਤਲਬ ਜੇ ਕੈਲਕੂਲੇਟ ਕਰਾਂਗੇ ਮਹਿੰਗਾ ਨਾ ਆਪਾਂ ਨੂੰ, ਆਪਾਂ ਜਿਵੇਂ ਬਾਈ ਪਹਿਲਾਂ ਗੱਲ ਕੀਤੀ ਨਾ ਵੀ ਝਾੜ ਕਿੰਨਾ ਮਾਤਰਾ ਵਾਲੀ ਜਾਣ ਲੱਗ ਗਏ, ਉੱਦਾਂ 80-100 ਲੀਟਰ ਜਿਹੜੀਆਂ ਗਾਵਾਂ ਦੁੱਧ ਦੇਣਗੀਆਂ ਉਹਨਾਂ ਦੇ ਦੁੱਧ 'ਚ ਤੱਤੋ ਹਿਸਾਬ ਨਾਲ ਹੋਣਗੇ, ਉਹ ਮਾਤਰਾ ਵੱਧ ਗਈ, ਉਹ ਸਾਨੂੰ ਉਹਦਾ ਰੇਟ ਘੱਟ ਗਿਆ, ਹੈ ਨਾ, ਉਹਦਾ ਰੇਟ ਘੱਟ ਗਿਆ। ਇਹ ਜਿਹੜੀਆਂ ਤੁਸੀਂ ਮੈਨੂੰ ਹੁਣੇ ਦੱਸਿਆ ਬਾਈ ਹੱਥ ਫਰਾਉਣ ਆਈ ਆ, ਤੁਸੀਂ ਇਹਦੇ ਹੱਥ ਫੇਰਦੇ? ਅੱਛਾ, ਇਹ ਮਤਲਬ ਹੁਣ ਹੱਥ ਫਰਾਉਣ, ਕੈਮਰੇ ਵਾਲੇ ਨੇ ਸੋਚਿਆ ਵੀ ਪਤਾ ਨਹੀਂ ਮਾਰਨ ਲੱਗੇ। ਹਾਂ, ਇਹ ਸਪੈਸ਼ਲ ਇਸੇ ਕੰਮ ਆਈ ਸੀ ਵੀ ਫੇਰ ਦੋ, ਨਹੀਂ ਤਾਂ ਫੇਰ ਇਹ ਹੋ ਸਕਦਾ ਢੁੱਡ ਵੀ ਮਾਰਦੇ ਵੀ ਮੈਨੂੰ ਬੁਲਾਇਆ ਗਿਆ ਉਹਨੇ। ਅੱਛਾ, ਇਹ ਵੀ ਇਹੀ ਹੈ ਸਾਹੀਵਾਲੀ ਹੈ, ਇਹ ਰਾਠੀ ਹੈ, ਰਾਠੀ ਹੈ, ਰਾਠੀ ਹੈ ਨਾ। ਰੰਗ ਜਿਹੜਾ ਹੈਗਾ ਉਹਦੇ ਤੋਂ ਪਤਾ ਲੱਗ ਜਾਂਦਾ ਹੈਗਾ ਆਹ ਬਜ਼ੁਰਗ ਦਾ? ਹਾਂਜੀ, ਵੈਸੇ ਪੁਰਾਣੀ ਆ ਪਰ ਇਹਦੇ ਥੋੜ੍ਹਾ ਜਿਹਾ ਨਾ ਉਹ ਬਾਏ ਬਰਥ ਹੈ, ਇਹਦਾ ਪੈਰ ਖਰਾਬ ਆ, ਵੈਸੇ ਪੂਰੀ ਮਤਲਬ ਹੈਲਦੀ ਹੈ। ਹਾਂ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ ਉਹਦੇ ਬਾਰੇ, ਘਿਓ ਬਾਰੇ ਵੀ। ਹਾਂਜੀ, ਜੇਕਰ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਪੂਰਾ ਨਹੀਂ ਹੁੰਦਾ ਘਿਓ, ਪਰ ਜਦੋਂ ਅਸੀਂ ਕਮਰਸ਼ੀਅਲ ਹੋ ਜਾਂਦੇ ਹਾਂ, ਦਿਮਾਗੀ ਤੌਰ ਦੇ ਉੱਤੇ ਕਮਾਈ ਵਾਲੇ ਪਾਸੇ ਵਗ ਜਾਂਦੇ ਹਾਂ, ਵਿਸ਼ਵਾਸ ਜਿੱਤ ਲੈਂਦੇ ਹਾਂ, ਤਾਂ ਉਸ ਤੋਂ ਬਾਅਦ 'ਚ ਅਸੀਂ ਘਿਓ ਵੀ ਤਿਆਰ ਕਰਨ ਲੱਗੇ ਨੇ, ਕਿ ਜਿੰਨੇ ਮਰਜ਼ੀ ਲੀਟਰ ਤੁਸੀਂ ਘਿਓ ਤਿਆਰ ਕਰ ਲਓ। ਹੁਣ ਤੁਸੀਂ ਦੇਖਿਆ ਹੋਊਗਾ ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹਨਾਂ ਕੋਲ ਇੰਨੀਆਂ ਦੇਸੀ ਗਾਵਾਂ ਹੁੰਦੀਆਂ ਨਹੀਂ, ਪਰ ਉਹਨਾਂ ਕੋਲ ਘਿਓ ਦੀ ਕੋਈ ਤੋੜ ਨਹੀਂ, ਤੁਸੀਂ ਜਿੰਨੇ ਮਰਜ਼ੀ ਘਿਓ ਲੈ ਲਓ। ਬਿਲਕੁਲ, ਇਹ ਜਿਹੜਾ ਸਮਾਂ ਜਾਂ ਪਤਾ ਲੱਗਣਾ ਵੀ ਯਾਰ ਆਹ ਚੀਜ਼ ਅਸਲ ਹੈ ਆਹ ਚੀਜ਼ ਨਕਲ ਹੈ, ਉਹਦਾ ਬਹੁਤ ਬਰੀਕੀ ਹੈ। ਬਿਲਕੁਲ, ਤੁਸੀਂ ਫਿਰ ਲਾਲਚ ਮਨ ਦੇ ਵਿੱਚ ਕਈ ਵਾਰ ਆ ਸਕਣਾ ਜਾਂ ਫਿਰ ਘਰ ਪੂਰਾ ਨਾ ਕਰ ਸਕਣਾ ਲੋਕਾਂ ਦਾ, ਉਹਦੇ 'ਚ ਨਿਰਾਸ਼ਾ ਵੀ ਹੁੰਦੀ ਹੋ, ਉਹ ਕਿਵੇਂ ਸੰਭਾਲਦੇ? ਨਹੀਂ ਵੇਖੋ, ਜੇ ਤਾਂ ਆਪਾਂ ਚੋਰੀ ਕਰਕੇ ਸੌ ਸਕਦੇ ਹਾਂ ਫਿਰ ਤਾਂ ਚੋਰੀ ਕਰ ਲੈਣੀ ਚਾਹੀਦੀ ਹੈ, ਅਤੇ ਜੇ ਆਪਾਂ ਨੂੰ ਚੋਰੀ ਕਰਕੇ ਨੀਂਦ ਨਾ ਆਵੇ ਤਾਂ ਫਿਰ ਇਹੋ ਜਿਹਾ ਪੰਗਾ ਨਹੀਂ ਲੈਣਾ ਚਾਹੀਦਾ। ਮੇਨ ਤਾਂ ਸੰਤੁਸ਼ਟੀ ਹੈ ਨਾ, ਸੰਤੁਸ਼ਟੀ ਆ, ਚੋਰੀ ਕਰਨੀ ਹੋਵੇ ਫਿਰ ਤਾਂ ਕੋਈ ਗੱਲ ਹੀ ਨਹੀਂ ਗੀ, ਫਿਰ ਤਾਂ ਤਿਆਰ ਹੀ ਪਿਆ ਸਮਾਨ। ਇੱਕ ਕੋਈ ਮਤਲਬ ਐਸੀ ਤੁਹਾਨੂੰ ਮੈਂ ਆਪਦਾ ਇੱਕ ਵੈਸੇ ਕਿੱਸਾ ਸੁਣਾ ਦਿੰਦਾ ਇਸ ਚੀਜ਼ ਦਾ। ਜਦੋਂ ਅਸੀਂ ਦੁੱਧ ਦਾ ਕਾਊਂਟਰ ਲਾਇਆ, ਤੁਸੀਂ ਇਹ ਕਹੋਗੇ ਵੀ ਆਪਦੇ ਮੂੰਹ ਆਪਦੀ ਤਾਰੀਫ ਉਹ ਗੱਲ ਨਹੀਂ ਗੀ, ਬਟ ਪਰਸਨਲ ਐਕਸਪੀਰੀਅੰਸ ਤਾਂ ਹੋਰਾਂ ਦੇ ਵੀ ਕੰਮ ਆਵੇ।
अपनी मंशा यह आ उस अकाल पुरख तो डर के कहने भी सतगुर ने यहोजा किरदार दिता है तो आप ही मेहर भरिया हथ रख के इनू नभवा दे इस जीवन दे विच। एक दिन अपने को साढ़े कोई जानकार है शायद वो आए ये वीडियो भी वेखण, चलो मैं ना तो नहीं लूँगा पर वो साढ़े जेडे आ अंकल आ उन्होंने ये गल याद आ जूगी। उन्होंने मेरे तो 30 लीटर दुध कहा भी बेटा 30 लीटर दुध चाहिए सवेरे अपने कोई प्रोग्राम आ, दुध होया 29.5 लीटर। मैं कोशिश की भी जोड़ा वो अपने जोड़ा फ्रीजर सीगा जिहदे च असी दुध दे अगे उहदे टैप जी लगी हुंदी आ उहनू धो के 2 लीटर पानी पा के ते उहदे च पा के पूरा करके 29 दा 29.5 दा छड्ड के उह 31-32 लीटर हो गया। अच्छा आपदे आणे उह 2 लीटर मैं पानी नू काउंट कर लिया भी 1/2 लीटर हो गया। हुण गल तां सिर्फ 20 रुपईआं दी सीगी उह दे के आ गया। मैनू अज ताईं नहीं याद भी मैं कदे 100 मंजे ते पैण तों 5 मिंटां बाद ताईं भी जागदा रहा होवां। उदन मैं 1/2 घंटा पिया ही सोचता रहा आके करे भी यार मैं 20 रुपया की ठगी मार ली। सवेरे मैं जाना आ जदों इतों दुध लैके तुरदा आ सारे ना पहलों उन्होंने घर जाना, उन्होंने घर कोई फंक्शन से वो बड़े बिजी सके तो मैं अंकल नूं ला दोस्तों असी गलबात कर रहे सी ते विचों गल कट्टी गई कारण इह रहा कि साडे कैमरे की जिहड़ी बैटरी है वह खत्म हो गई सी बिल्कुल। तो गल्लां बातां कर रहे सी देसी गावां बारे क्योंकि इन्होंने दस्या पहला भी इन्हों का जिहड़ा घिओ है वह सिर्फ उहदी विक्री करते हैं, दुध की जिहड़ी विक्री वह नहीं करते, लस्सी जिहड़ी है उन्होंने खेतों च वरतते हैं। आपां होर गल्लां बातां करांगे इन्हां नाल। बाई हुणी आ गए है हाँ भाई अपनी गल बिच रह गई सी। हाँ जी गल दस रहे सीगे। हाँ जी तो सवेरे वो जिहड़ा अंकल दे हुण वो बिजी सीगे उन्हां दे प्रोग्राम सीगा सारे घरां ते जदों उन्हां नूं मैं बुलाया हुण एक बाणिया बंदा होवे वो गिणती तां कोई गलती कर नहीं सकदा ते मैं उन्हां नूं कहां भी तुसीं मैनूं 20 रुपये ज़्यादा दित्ते आ ਉਹ ਕਹਿਣਾ ਬੇਟਾ ਮੈਂ 2 ਵਾਰੀ ਗਿਣੇ ਆ ਹਨਾ ਹੁਣ ਬਾਣੀ। ਅੱਛਾ ਤੁਸੀਂ ਨਾ ਇਹ ਦੱਸਣ ਜੋਗੇ ਵੀ ਮੈਂ ਕਰ ਕਿਆ ਕੰਮ ਕਰਦਾ ਨਾ ਮੈਂ ਇਹ ਦੱਸਣ ਜੋਗਾ ਆਪ ਨੂੰ ਸ਼ਰਮ ਆਵੇ ਅੰਦਰੋਂ ਵੀ ਤਾਂ ਫਿਰ ਉਹਨਾਂ ਨੂੰ ਉਹ ਮੈਂ ਧੱਕੇ ਨਾਲ ਮਤਲਬ ਵੀ ਜਿਵੇਂ ਆਪਾਂ ਨਾ ਸਿੱਟ ਕੇ ਜਿਵੇਂ ਆ ਗਏ ਵੀ ਸਿੱਟ ਕੇ ਮੈਂ ਦਵਾ ਦਵ ਜੀਭ ਦੀ ਸਲਫ ਮਾਰੀ ਤੇ ਆ ਗਿਆ। ਫਿਰ ਜਾ ਕੇ ਮਤਲਬ ਐ ਅੰਦਰੋਂ ਸਕੂਨ ਹੋਇਆ ਵੀ ਯਾਰ ਕਿੱਧਰ ਐਵੇਂ ਮਤਲਬ ਕਿੱਡਾ ਛੋਟਾ ਲਾਲਚਾ ਸੋ ਇੰਨਾ ਕੁ ਮਾੜਾ ਆ ਤਾਂ ਹੀ ਮੈਂ ਕਹਿੰਦਾ ਸੀ ਵੀ ਜੇ ਤੁਹਾਨੂੰ ਕਰਕੇ ਐਵੇਂ ਦਾ ਕੰਮ ਨੀਂਦ ਆਉਂਦੀ ਆ ਤੇ ਬੇਸ਼ੱਕ ਕਰੋ ਫਿਰ। ਬਈ ਤੁਸੀਂ ਕਿਹਾ ਹੱਥੀਂ ਤੁਸੀਂ ਰਿੜਕਦੇ ਹੋ। ਹਾਂਜੀ ਹਾਂਜੀ ਜਿਹੜਾ ਹੁਣ ਮਸ਼ੀਨਾਂ ਨਾਲ ਰਿੜਕਣਾ ਜਾਂ ਹੱਥੀਂ ਰਿੜਕਣਾ ਹਾਂਜੀ ਇਹਦੇ 'ਚ ਘਿਓ ਦੇ ਜਿਹੜੇ ਤੱਤ ਹੈ ਉਹਨਾਂ 'ਚ ਕੋਈ ਫਰਕ ਪੈਂਦਾ ਹੈ ਜਾਂ ਕੀ ਮਹਿਸੂਸ ਕਰਨ 'ਚ ਫਰਕ ਪੈਂਦਾ ਇਹ ਕੀ ਕਾਰਨ ਹੈ? ਵੇਖੋ ਜੀ ਇੰਨੀ ਕੋਈ ਸਾਇੰਟੀਫਿਕ ਆਪਾਂ ਨੂੰ ਇਸ ਚੀਜ਼ ਦਾ ਗਿਆਨ ਤਾਂ ਹੈ ਨਹੀਂ ਗਾ। ਅੱਛਾ ਵੀ ਆਪਾਂ ਉਵੇਂ ਕਹੀਏ ਵੀ ਆਹ ਗੱਲ ਐਵੇਂ ਆ ਅਤੇ ਉਹ ਤਾਂ ਮੈਨੂੰ ਪਤਾ ਨਹੀਂ ਪਰ ਇੱਕ ਗੱਲ ਜ਼ਰੂਰ ਕਲੀਅਰ ਆ ਵੀ ਜਿਹੜੀਆਂ ਬੀਬੀਆਂ ਉਹਨੂੰ ਰਿੜਕਦੀਆਂ ਆ ਉਹ ਸਿਹਤ ਪੱਖੋਂ ਬਹੁਤ ਤੰਦਰੁਸਤ ਰਹਿੰਦੀਆਂ। ਅੱਛਾ ਹੈ ਵੀ ਐਕਸਰਸਾਈਜ਼ ਜਿਹੜੀ ਐਵੇਂ ਐਵੇਂ ਕਰਕੇ ਹੋਣੀ ਪੂਰੀ ਵੀ ਅੱਜ ਆਪਾਂ ਜਾਂਦੇ ਹਾਂ ਹੁਣ ਆਮ ਘਰਾਂ 'ਚ ਰੌਲੇ ਕੀ ਆ ਕੋਈ ਥੈਰੇਪੀ ਵਾਲੇ ਦੇ ਜਾ ਰਹੇ ਆ ਕੋਈ ਕਿਸੇ ਦੀ ਧੋਣ ਦੇ ਆ ਕਿਸੇ ਦੇ ਕੋਈ ਸਰਵਾਈਕਲ ਦਾ ਰੌਲਾ ਆ ਇਹ ਸਾਰਾ ਤਾਂ ਹੀ ਆ ਕਿਉਂਕਿ ਹੱਥੀਂ ਕੰਮ ਕਰਨ ਨੂੰ ਆਪਾਂ ਬੰਦ ਕਰਤਾ। ਸੋ ਜਿਹੜੀ ਐਕਸਰਸਾਈਜ਼ ਆ ਨਾ ਦੁੱਧ ਰਿੜਕਣ ਵਾਲੀ ਜਾਂ ਚੱਕੀ ਪੀਣ ਵਾਲੀ ਉਹ ਐਕਸਰਸਾਈਜ਼ ਆਪਦੇ ਆਪ 'ਚ ਵੀ ਮਤਲਬ ਨਾਲੇ ਕੰਮ ਦਾ ਕੰਮ ਅਤੇ ਐਕਸਰਸਾਈਜ਼ ਦੀ ਐਕਸਰਸਾਈਜ਼ ਦੋਵੇਂ ਚੀਜ਼ਾਂ। ਅੱਛਾ ਤਾਂ ਕਰਕੇ ਤੁਸੀਂ ਇਹ ਕਿਆ ਬਾਤ ਹੈ ਬਾਈ ਫਿਰ ਇਹ ਜਿਹੜੀ ਨਸਲ ਹੈ ਤੁਸੀਂ ਇੱਕ ਤਰੀਕੇ ਨਾਲ ਪੁੰਨ ਦਾ ਕੰਮ ਵੀ ਕਰ ਰਹੇ ਹੋ ਇਹਨੂੰ ਸਾਂਭ ਕੇ ਰੱਖਿਆ ਹੋਇਆ ਇਹ ਨਸਲ ਭਾਰਤ ਦੇ ਵਿੱਚ ਤੁਸੀਂ ਕਿੱਥੋਂ ਕਿਤੇ ਤੱਕ ਜਿਹੜੀ ਹੈਗੇ ਲੋਕ ਤੁਹਾਡੇ ਤੋਂ ਲੈ ਕੇ ਜਾਂਦੇ ਜਿਵੇਂ ਤੁਸੀਂ ਦੱਸਦੇ ਸੀ ਮੈਨੂੰ? ਹਾਂਜੀ ਇਹ ਕਰੀਬ ਕਰੀਬ ਆਪਣਾ ਜਿਹੜਾ ਮੇਨ ਕੰਮ ਆ ਜੀ ਅਸੀਂ ਬਰੀਡਿੰਗ ਦਾ ਕੰਮ ਕਰ ਰਹੇ ਹਾਂ। ਸੋ ਬਰੀਡਿੰਗ ਦੇ ਵਿੱਚ ਕੀ ਹੁੰਦਾ ਵੀ ਜਿਵੇਂ ਜਿਹੜੀ ਗਾਂ ਸਾਨੂੰ ਪਹਿਲੇ ਸੂਏ 10-12 ਲੀਟਰ ਦੁੱਧ ਤਾਂ ਹੀ ਰਹਿ ਗਈ ਉਸ ਗਾਂ ਨੂੰ ਆਪਾਂ ਇਮੀਡੀਏਟ ਆਪਾਂ ਸੇਲ ਕਰ ਦੇਣਾ ਜੀ ਅਤੇ ਜਿਹੜੀ ਗਾਂ ਪਹਿਲੇ ਸੂਏ 13 ਲੀਟਰ ਤੋਂ ਪਲੱਸ ਗਈ ਉਸ ਗਾਂ ਨੂੰ ਆਪਾਂ ਰੱਖ ਲਾਂਗੇ ਕਿਉਂਕਿ ਉਹ ਇੱਕ ਅੱਛੀ ਨਸਲ ਦੇ ਵਿੱਚ ਕਾਊਂਟ ਹੋ ਗਈ ਅਤੇ ਉਹਦੇ ਵੱਛੇ ਜਿਹੜੇ ਆ ਉਹ ਚੰਗੇ ਬਰੀਡਰ ਬੁੱਲ ਬਣਨਗੇ। ਸੋ ਇਸ ਕਰਕੇ ਨਾਲੇ ਤਾਂ ਉਹਨਾਂ ਦਾ ਸਾਰਾ ਰਿਕਾਰਡ ਮੇਨਟੇਨ ਹੁੰਦਾ ਹੈ ਜੀ ਵੀ ਮਾਂ ਪਿਓ ਦਾ ਨਾਨੇ ਨਾਨੀ ਦਾ ਦਾਦੇ ਦਾਦੀ ਦਾ ਦੁੱਧ ਦਾ ਰਿਕਾਰਡ
ਉਹ ਸਾਰਾ ਫਿਰ ਗਾਂ ਅਗਲੇ ਬੰਦੇ ਨੂੰ ਵੀ ਚਾਹੀਦਾ ਆ। ਪਿੱਛੇ ਜਿਹੜਾ 13 ਲੀਟਰ ਵਾਲੀ ਗੱਲ ਉਹ ਮੈਂ ਇਸ ਕਰਕੇ ਕਹਿੰਦਾ ਕਿ ਪਿੱਛੇ ਜੇ ਰਾਜਸਥਾਨ ਗੌਰਮੈਂਟ ਨੇ ਇੱਕ ਐਵੇਂ ਦਾ ਅਭਿਆਨ ਚਲਾਇਆ ਸੀਗਾ ਜਿਹਦੇ 'ਚ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ 13 ਲੀਟਰ ਵਾਲੀ ਗਾਂ ਹੋਊਗੀ ਪਹਿਲਣ ਪਿਓਰ ਸਾਹੀਵਾਲ ਹੋਵੇ ਉਹਦਾ ਬੱਚਾ ਗੌਰਮੈਂਟ 30,000 ਦਾ ਲੈਂਦੀ ਸੀਗੀ, ਬਾਏਬੈਕ ਕਰਦੀ ਸੀ। ਪਰ ਉਹਦੇ 'ਚ ਕੀ ਸੀਗਾ, ਸੀਮਨ ਉਹ ਆਪ ਰੱਖਦੇ ਸੀਗੇ ਅਤੇ ਉਹਦਾ ਪੂਰਾ ਰਿਕਾਰਡ ਮੇਨਟੇਨ ਕਰਦੇ ਸੀਗੇ ਅਤੇ ਐਵੇਂ ਕਰਕੇ ਉਹਨਾਂ ਨੇ। ਉਸ ਤੋਂ ਬਾਅਦ ਅਸੀਂ ਆਪ ਵੀ ਸੋਚਿਆ ਵੀ ਕਿਉਂ ਨਾ ਅਸੀਂ ਵੀ ਐਵੇਂ ਦਾ ਕੰਮ ਕਰੀਏ ਵੀ ਜਿਹੜਾ ਪੂਰਾ ਰਿਕਾਰਡ ਮੇਨਟੇਨ ਕਰਕੇ ਅਤੇ ਫਿਰ ਆਪਾਂ ਆਪ ਦੇ ਬੱਚੇ ਜਿਹੜੇ ਆ ਉਹ ਚੰਗੇ ਬੁੱਲ ਜਿਹੜੇ ਆ ਉਹ ਤਿਆਰ ਕਰਕੇ ਦੇਈਏ। ਅਤੇ ਇਹਨਾਂ ਸਾਰਿਆਂ ਦੇ ਕੰਨਾਂ ਦੇ ਵਿੱਚ ਟੈਗ ਆ, ਜਿਵੇਂ ਆਹ ਵੇਖੋ ਆ ਆਹ ਬੱਚੇ ਦਾ ਨਾਂ ਸਟਾਰ ਆ ਅਤੇ ਪਿੱਛੇ ਇਹਦੀ ਡੇਟ ਆਫ ਬਰਥ, ਇਹਦੇ ਮਾਂ ਪਿਓ ਦਾ ਸਾਰਾ, ਉਹ ਕਿੱਦਣ ਇਹਦਾ ਬਰਥ ਹੋਇਆ, ਇਹ ਕਿਹੜੇ ਬੁੱਲ ਦਾ ਆ, ਅਤੇ ਗਾਂ ਉਹ ਲਾਈਨ ਕੈਚ ਹੋ ਜੂਗੀ ਇਹਦੀ ਮਾਂ ਨਾਲ, ਹੈ ਨਾ, ਉਹ ਮਾਂ ਦੇ ਵੀ ਪਿੱਛੇ ਸਾਰਾ ਆਪਣੇ ਕੋਲ ਰਿਕਾਰਡ ਮਿਲ। ਅੱਛਾ, ਇਹਨਾਂ ਦੇ ਜਿਹੜੇ ਕੰਨਾਂ 'ਚ ਪਾਇਆ ਵੇਰਵਾ ਇਹਨਾਂ ਦਾ? ਹਾਂਜੀ, ਵੇਰਵਾ ਆ ਅਤੇ ਨਾਂ ਆ ਇਹਨਾਂ ਦਾ, ਆਪਣੇ ਸਾਰੇ ਬੱਚਿਆਂ ਦੇ ਇਹਨਾਂ ਦੇ ਨਾਂ ਆ, ਜਿਵੇਂ ਇਹਦਾ ਉਹਦਾ ਸੁਨੀਤਾ, ਇਹਦਾ ਪਰੀ ਆ, ਆ ਕੰਨਾਂ ਦੇ ਵਿੱਚ ਨਾ, ਅਤੇ ਨਾਂ ਲਿਖ ਕੇ ਐਵੇਂ ਦਾ ਮਾਰਕਰ ਆ ਗਿਆ ਜੀ ਸਾਨੂੰ ਬੜਾ ਸੌਖਾ ਹੋ ਗਿਆ, ਉਹਦਾ ਨਾਂ ਗੌਰੀ ਆ, ਅਤੇ ਉਹ ਨਾਂ ਹੁਣ ਇਹ ਮਿਟਦਾ ਨਹੀਂ ਗਾ, ਪਰਮਾਨੈਂਟ ਮਾਰਕਰ ਆ ਟੈਗ ਦੇ ਨਾਲ, ਨਾਲੇ ਡੇਟ ਆਫ ਬਰਥ ਹੋ ਗਈ, ਨਾਲੇ ਮਾਂ ਪਿਓ ਦਾ ਸਾਰਾ ਰਿਕਾਰਡ ਹੋ ਗਿਆ, ਸੌਖਾ ਹੋ ਗਿਆ। ਅੱਛਾ, ਅਤੇ ਫਿਰ ਤੁਸੀਂ ਇਹਨਾਂ ਦੇ ਜਿਹੜਾ ਹੈਗਾ ਪੰਜਾਬ ਦੇ ਭਾਰਤ ਦੇ ਕਿਹੜੇ ਖਿੱਤੇ ਦੇ ਲੋਕ ਜ਼ਿਆਦਾ ਪਸੰਦ ਕਰਦੇ? ਜ਼ਿਆਦਾ ਆਪਣੇ ਕੋਲੋਂ ਗਏ ਆ ਜੀ ਹੈਦਰਾਬਾਦ ਏਰੀਏ 'ਚ ਜ਼ਿਆਦਾ, ਬੈਂਗਲੌਰ ਸਾਈਡ, ਹੈਦਰਾਬਾਦ ਔਰ ਬਿਹਾਰ 'ਚ ਵੀ ਆ, ਵੈਸਟ ਬੰਗਾਲ 'ਚ ਵੀ ਆ, ਗੁਜਰਾਤ 'ਚ ਵੀ ਗਏ ਆਪਣੇ ਕੋਲੋਂ, MP 'ਚ ਵੀ, ਜੋਧਪੁਰ ਸਾਈਡ ਵੀ, ਸੋ ਕਰੀਬ ਕਰੀਬ ਬਹੁਤ ਥਾਵਾਂ 'ਤੇ ਗਏ ਹੋਏ ਆ ਜੀ ਬੁੱਲ। ਇਹ ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਮੁਹਿੰਮ ਚਲਾਉਣੀ ਪਊਗੀ ਜਾਂ ਭਾਰਤ ਦੇ ਵਿੱਚ ਇਹੋ ਜਿਹੀ ਮੁਹਿੰਮ ਚਲਾਉਣੀ ਪਊਗੀ ਜਿਹੜਾ ਅਸੀਂ ਦੂਸਰੀਆਂ ਗਾਵਾਂ ਜਿਹੜੀਆਂ ਕਿ ਸਹੇੜੀਆਂ ਬਾਹਰਲੀਆਂ ਜਿਹੜੀਆਂ ਕਿ ਇੱਥੋਂ ਦੀਆਂ ਹੈ ਹੀ ਨਹੀਂ, ਉਹਨਾਂ ਦੀ ਜਗ੍ਹਾ ਦੇ ਉੱਤੇ ਇਹ ਦੁਬਾਰੇ, ਕਿਉਂਕਿ ਇੱਕ ਤਾਂ ਖੁਸਣ ਵਾਲੀ ਜਾ ਉਹਦੇ 'ਤੇ ਆ ਗਈ ਸੀ, ਜੇਕਰ ਤੁਹਾਡੇ ਵਰਗੇ ਦੁਬਾਰੇ ਫਿਰ ਇਹਦੀ ਬਰੀਡਿੰਗ ਕਰਕੇ ਨਾ ਵਧਾਉਂਦੇ ਤਾਂ। ਹਾਂਜੀ, ਨਹੀਂ ਬਿਲਕੁਲ, ਇਹਦੇ 'ਤੇ ਕੰਮ ਹੁਣ ਕਾਫੀ ਅੱਗੇ ਨਾਲੋਂ ਲੋਕ ਕਰ ਵੀ ਰਹੇ ਆ। ਜਿਵੇਂ ਆਪਾਂ ਗੱਲ ਕਰੀਏ ਜਿਹੜੀ ਥਾਰ ਪਾਰਕਰ ਨਸਲ ਆ, ਇਹ ਹੈਗੀ ਹੈ ਜੈਸਲਮੇਰ ਦੀ। ਹੁਣ ਕੁਦਰਤ ਨੇ ਜਿਹੜੀ ਚੀਜ਼ ਜਿੱਥੇ ਪੈਦਾ ਕੀਤੀ ਆ ਉਹਦੇ 'ਚ ਉਹਨੇ ਉਹ ਸਾਰੀਆਂ ਖੂਬੀਆਂ ਪਾਈਆਂ, ਇਸੇ ਕਰਕੇ ਉੱਥੋਂ ਦੀ ਉਹ ਵਸਨੀਕ ਆ। ਸੋ ਥਾਰ ਪਾਰਕਰ ਦੀ ਜਿਹੜੀ ਚਮੜੀ ਆ ਉਹ ਚਿੱਟੇ ਰੰਗ ਦੀ ਆ, ਵੀ ਰੰਗ ਜਿਹੜਾ ਉਹਦਾ ਚਿੱਟਾ ਆ। ਚਿੱਟਾ ਰੰਗ ਤੁਹਾਨੂੰ ਪਤਾ ਹੈ ਵੀ ਸੂਰਜ ਦੀਆਂ ਕਿਰਨਾਂ ਨੂੰ ਰਿਫਲੈਕਟ ਕਰਦਾ ਹੈ ਤਾਂ ਉਹਨੂੰ ਗਰਮੀ ਘੱਟ ਲੱਗੂਗੀ ਚਿੱਟੇ ਰੰਗ ਨੂੰ, ਅਤੇ ਉਹ ਟਿੱਬਿਆਂ ਦੇ ਵਿੱਚ ਦੀ ਉੱਥੋਂ ਦੀ ਗਾਂ ਆ। ਪਰ ਉੱਥੇ ਜੇ ਤੁਸੀਂ ਹੋਰ ਰੰਗ ਦੀ ਗਾਂ ਲੈ ਕੇ ਜਾਓਗੇ ਤਾਂ ਉਹਨੂੰ ਆਪੇ ਹੀ ਉਹਦੀ ਉਹਨੂੰ ਬੜਾ ਸਟ੍ਰੈਸ 'ਚ ਜਾਊਗੀ ਉਹ। ਸੋ ਐਵੇਂ ਕਰਕੇ ਵੀ ਜਿਵੇਂ ਜੇ ਤੁਸੀਂ ਗਿਰ ਦੀ ਗੱਲ ਕਰੋ ਤਾਂ ਗਿਰ ਬੜੀ ਅਗਰੈਸਿਵ ਜਾਂ ਕੰਕਰੇਜ ਉਹ ਅਗਰੈਸਿਵ ਆ, ਉਹ ਉਹਨਾਂ ਦੇ ਵੱਡੇ ਸਿੰਘ ਆ, ਵੱਡੇ ਸਿਰ ਆ, ਵੀ ਉਹ ਸ਼ੇਰ ਦਾ ਵੀ ਸਾਹਮਣਾ ਕਰ ਲੈਂਦੀ ਹੈ। ਸੂਈ ਗਾਂ ਜਿਹੜੀ ਹੁੰਦੀ ਆ ਉਹ ਐਡਾ ਉਹਦਾ ਮੁਕਾਬਲਾ ਕਰ ਸਕਦੀ ਹੈ ਉਹ, ਯਾਨੀ ਉਸ ਏਰੀਏ ਵਾਸਤੇ ਉਹ ਇੱਕ ਮੁਕੰਮਲ ਜਿਹੜੀ ਗਾਂ ਉੱਥੋਂ ਦੀ ਆ, ਉਹ ਉੱਥੋਂ ਦੀ ਵਸਨੀਕ ਆ, ਉਹਨੂੰ ਉੱਥੇ ਰੱਖਣਾ ਚਾਹੀਦਾ। ਕੁਛ ਲੋਕ ਜਿਹੜੇ ਪੰਜਾਬ ਦੇ ਉਹ ਗਿਰ ਲੈ ਕੇ ਆਉਂਦੇ ਆ, ਮੈਂ ਉਹਨਾਂ ਨੂੰ ਵੀ ਇਹ ਸਲਾਹ ਦਊਂਗਾ ਵੀ ਤੁਸੀਂ ਤੁਹਾਡੇ ਇੱਥੋਂ ਦੀ ਸਾਹੀਵਾਲ ਗਾਂ ਆ, ਤੁਸੀਂ ਇਹਦੇ 'ਤੇ ਕੰਮ ਕਰੋ, ਉਹਨਾਂ ਨੂੰ ਉਹਦੇ 'ਤੇ ਕਰਨ ਦਿਉ, ਜਿਹੜੀ ਥਾਰ ਪਰਕਰ ਆ ਉਹਨੂੰ ਉਹ ਉੱਥੇ ਕਾਮਯਾਬ ਆ, ਉਹਨੂੰ ਉੱਥੇ ਰਹਿਣ ਦਿਉ, ਉਹ ਸੁੱਕਾ ਵੀ ਖਾ ਕੇ ਉਹ ਕਈ ਦਿਨ ਭੁੱਖੀ ਰਹਿ ਕੇ ਵੀ ਕਾਮਯਾਬ ਆ। ਸੋ ਕੁਦਰਤ ਨੇ ਜਿਹੜੀਆਂ ਚੀਜ਼ਾਂ ਜਿੱਥੇ ਰੱਖੀਆਂ ਉਹ ਉੱਥੇ ਬਹੁਤ ਚੰਗੀਆਂ ਨੇ, ਅਤੇ ਉਹਨਾਂ ਦੇ ਉੱਤੇ ਸਾਰੀਆਂ ਦੇ ਉੱਤੇ ਕੰਮ ਹੋਣਾ ਚਾਹੀਦਾ ਹੈ। ਇਹਦਾ ਸਾਹੀਵਾਲ ਬਾਰੇ ਤਾਂ ਇਹ ਵੀ ਸੁਣਿਆ ਵੀ ਇਹ ਕਈ ਬਿਮਾਰੀਆਂ ਨੂੰ ਲੋਡ ਕਰਦੀ ਹੈ, ਇਹਦੇ ਪਿੰਡੇ 'ਤੇ ਹੱਥ ਫੇਰੋ ਜਾਂ ਕੁਛ ਹੋਰ, ਇਹਦੇ ਕੀ ਗੁਣ ਹੈ ਖਾਸ ਤੌਰ 'ਤੇ ਮੋਟੇ ਮੋਟੇ ਜੇ? ਵੀ ਜਿਵੇਂ ਹੁਣ ਤੁਸੀਂ ਇਹਦੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਵਿਖਾਉਣਾ ਹੈ, ਜੇ ਥੋੜ੍ਹਾ ਜਿਹਾ ਉਹਦਾ ਫੋਕਸ ਕਰੋ, ਗੋਹਾ ਜਿਹੜਾ ਨਾ ਜੀ ਇਹਦਾ ਇੰਨਾ ਹੈਲਦੀ ਗੋਹਾ ਹੋਊਗਾ, ਉਹਦੇ 'ਚ ਝਿੱਲੀ ਜੀ ਬਣੀ ਹੁੰਦੀ ਹੈ ਇੱਕ। ਅੱਛਾ, ਵੀ ਤੁਸੀਂ HF ਫਾਰਮ ਦੇ ਅੰਦਰ ਜਾਓਗੇ ਤੁਹਾਨੂੰ ਗੋਹੇ ਦੀ ਸਮੈਲ ਚੜੂਗੀ। ਹਾਂ ਬਿਲਕੁਲ, ਹੁਣ ਤੁਸੀਂ ਇੱਥੇ ਬੈਠੇ ਹੋ ਤੁਹਾਨੂੰ ਕੋਈ ਵੀ ਗਾਂ ਦੇ ਉੱਤੇ ਕਿਤੇ ਵੀ ਗੰਦਗੀ ਨਹੀਂ ਨਜ਼ਰ ਆਊਗੀ, ਸਾਰੀਆਂ ਸਾਫ਼ ਸੁਥਰੀਆਂ, ਜਿਵੇਂ ਨਵਾ ਧੁਆ ਕੇ ਇਹਨਾਂ ਨੂੰ ਵਧੀਆ ਸਵਾਰ ਕੇ ਤੌਲੀਆਂ ਤੂਲੀਆਂ ਨਾਲ ਪੂੰਝ ਕੇ ਖਿਲਾਰੀਆਂ ਹੁੰਦੀਆਂ, ਐਂ ਲੱਗਦਾ ਹੈ। ਪਰ ਇਹ ਕੀ ਆ ਵੀ ਇਹ ਕੁਦਰਤੀ ਇਹਨਾਂ ਦਾ ਜਿਹੜਾ ਗੋਹਾ ਆ, ਇੱਕ ਤਾਂ ਜਿਹੜੀ ਇਹਦੀ ਆਂਤ ਆ ਉਹ ਜ਼ਿਆਦਾ ਲੰਮੀ ਆ, ਅਤੇ ਵੀ ਪ੍ਰੋਪਰ ਕੋਈ ਵੀ ਫੂਡ ਖਾਣਾ, ਜਿਵੇਂ ਆਪਾਂ ਉਹ ਪਿੱਛੇ ਤੁਹਾਨੂੰ ਵਿਖਾਇਆ ਸੀ ਵੀ ਸੁਹਾਂਜਣੇ ਦੇ ਅਸੀਂ ਐਡੀ ਮੋਟੀ ਲੱਕੜ ਵੀ ਆ ਜਿਹੜੀ ਉਹਨੂੰ ਕੁਤਰ ਕੇ ਅਤੇ ਪਾ ਰਹੇ ਹਾਂ, ਉਹ ਵੀ ਇਹ ਡਾਈਜੈਸਟ ਕਰ ਰਹੀ ਹਾਂ, ਮਤਲਬ ਇਹ ਕਰੀਮ ਬਣਾ ਤੀ। ਤੁਸੀਂ ਗੋਹਾ ਵੇਖੋ, ਗੋਹਾ ਵੇਖਦੇ ਹਾਂ ਆਪਾਂ ਨੂੰ ਪਤਾ ਲੱਗਦਾ ਯਾਰ ਵੀ ਇੰਨਾ ਹੈਲਦੀ ਗੋਹਾ, ਯਾਨੀ ਇਹਦਾ ਡਾਈਜੈਸ਼ਨ ਪ੍ਰੋਪਰ ਹੋਇਆ। ਸੋ ਉਹ ਜਿਹੜੀ ਇਹਨਾਂ ਦੀ ਆਂਤ ਦੀ ਵੀ ਕਰਾਮਾਤ ਆ,
ਜਿਹੜੀ ਚੀਜ਼ ਮਤਲਬ ਮੇਨ ਹੈਗੀ ਆ ਤੇ ਬਾਕੀ ਸਾਫ ਸੁਥਰੀਆਂ ਤੇ ਰਹਿੰਦੀਆਂ ਨੇ ਕਦੇ ਵੀ ਗੋਹੇ ਤੇ ਨਹੀਂ ਬਹਿਣਾ ਪਿਸ਼ਾਬ ਤੇ ਨਹੀਂ ਬਹਿਣਾ ਨਹੀਂ ਜਿਵੇਂ ਆਪਾਂ ਕਹਿੰਦੇ ਸੀ ਨਾ ਵੀ ਇਹ ਸਿਹਤ ਲਈ ਬਹੁਤ ਵਧੀਆ ਬਿਮਾਰੀਆਂ ਬਿਮੂਰੀਆਂ ਤੋਂ ਇਹ ਜਿਹੀਆਂ ਕੋਈ ਗੱਲਾਂ ਬਾਤਾਂ ਹੈਗੀਆਂ ਇਹਦੇ ਕਿਉਂਕਿ ਘਿਓ ਦੇ ਵਿੱਚ ਤੱਤਾਂ ਦੀ ਗੱਲ ਕਰੀਏ ਤਾਂ ਜਿਵੇਂ ਸੋਨੇ ਰੰਗਾ ਹੁੰਦਾ ਥੋੜ੍ਹਾ ਜਿਹਾ ਇਹ ਮੈਨੂੰ ਐਵੇਂ ਲੱਗਦਾ ਜੀ ਜਿਵੇਂ ਆਪਣਾ ਜਿਹੜਾ ਇੱਥੋਂ ਦਾ ਵਾਤਾਵਰਨ ਆ ਨਾ ਜੀ ਇਹਦੇ 'ਚ ਬੈਕਟੀਰੀਆ ਬਹੁਤ ਪਣਪਦਾ ਆ ਅੱਛਾ ਵੀ ਅਨੇਕਾਂ ਤਰ੍ਹਾਂ ਦੇ ਹੁਣ ਜਿਵੇਂ ਇਹਨੇ ਹੁਣ ਆਪਣਾ ਹੱਥ ਜੂਠਾ ਕੀਤਾ ਆ ਹੁਣ ਕੀ ਪਤਾ ਇਹਨੇ ਮੇਰੇ ਕਿੰਨੇ ਕੁ ਰੋਗ ਕੱਟ ਦੇਣੇ ਆ ਇਹ ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰੂਗੀ ਇੱਥੋਂ ਮੈਂ ਬੈਕਟੀਰੀਆ ਲਿਆ ਉਹਦੇ ਨਾਲ ਮੇਰੀ ਬੋਡੀ ਫਾਈਟ ਬੈਕ ਕਰਦੀ ਆ ਹਾਲਾਂਕਿ ਆਪਾਂ ਇਹਨਾਂ ਚੀਜ਼ਾਂ ਦੇ ਬਹੁਤ ਜ਼ਿਆਦਾ ਗਿਆਨੀ ਨਹੀਂ ਗੇ ਬਟ ਕੁਛ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਥੋੜ੍ਹੀ ਬਹੁਤੀ ਆ ਜਦੋਂ ਤੁਸੀਂ ਵਿਚਰਦੇ ਹੋ ਤਾਂ ਤੁਹਾਨੂੰ ਆਪੇ ਆਪ ਮੁਹਾਰੇ ਹੀ ਕੁਦਰਤ ਵੱਲੋਂ ਬਹੁਤ ਚੀਜ਼ਾਂ ਨੋਟਿਸ ਹੋ ਜਾਂਦੀਆਂ ਵੀ ਯਾਰ ਸ਼ਾਇਦ ਜਦੋਂ ਆਪਾਂ ਗੋਹੇ ਨੂੰ ਟੱਚ ਕਰਦੇ ਹਾਂ ਜਾਂ ਇਹਨਾਂ ਗਾਵਾਂ ਨੂੰ ਟੱਚ ਕਰਦੇ ਹਾਂ ਤਾਂ ਆਪਣੀ ਇਮਿਊਨਿਟੀ ਡਿਵੈਲਪ ਹੁੰਦੀ ਆ ਜੋ ਮੈਨੂੰ ਸਮਝ 'ਚ ਆਈ ਹੈ ਗੱਲ ਵੀ ਆਪਣੀ ਸ਼ਾਇਦ ਇਮਿਊਨਿਟੀ ਡਿਵੈਲਪ ਹੁੰਦੀ ਹੈ ਜਿਹੜਾ ਆਪਾਂ ਬਿਮਾਰ ਘੱਟ ਹੁੰਦੇ ਹਾਂ ਫਿਰ ਕਿੰਨੀਆਂ ਕੁ ਬਈ ਗਾਵਾਂ ਹੁੰਦੀਆਂ ਜਿਹੜੀਆਂ ਮਤਲਬ ਔਸਤਨ ਪੂਰੇ ਸਾਲ 'ਚ ਤੁਹਾਡੇ ਕੋਲ ਦੁੱਧ ਦਿੰਦੀਆਂ ਆਪਣੇ ਕੋਲ ਐਵਰੇਜ 8 ਤੋਂ 10 ਗਾਵਾਂ ਜਿਹੜੀਆਂ ਉਹ ਦੁੱਧ ਵਾਲੀਆਂ ਹੁੰਦੀਆਂ ਜੀ ਇਸ ਤੋਂ ਨਾ ਅਸੀਂ ਵਧਾਉਂਦੇ ਹਾਂ ਅਤੇ ਨਾ ਘਟਣ ਦਿੰਦੇ ਅਤੇ ਜਿਹੜੇ ਤੁਹਾਡੇ ਤੋਂ ਗਾਵਾਂ ਖਰੀਦ ਕੇ ਲੈ ਕੇ ਜਾਂਦੇ ਆ ਕਈ ਵਾਰ ਤੁਹਾਡੇ ਤੋਂ ਇਹ ਵੀ ਹੋ ਜਾਂਦਾ ਵੀ ਮਤਲਬ ਧੱਕੇ ਨਾ ਲੈ ਜਾਣ ਤੁਸੀਂ ਮੈਨੂੰ ਲੱਗਦਾ ਕਿਸੇ ਫਿਰਾਕ 'ਚ ਹੋਇਆ ਨਹੀਂ ਨਹੀਂ ਮੈਂ ਵੈਸੇ ਕਿਉਂਕਿ ਜਿਸ ਹਿਸਾਬ ਨਾਲ ਤੁਹਾਡੇ ਕੋਲ ਮਤਲਬ ਬਹੁਤ ਲੋਕ ਜੁੜੇ ਹੋਏ ਆ ਹਾਂਜੀ ਅਤੇ ਤੁਸੀਂ ਅਸਲ 'ਚ ਇਹਨਾਂ ਨੂੰ ਉੱਥੋਂ ਤੱਕ ਪਹੁੰਚਾ ਤਾ ਨਾ ਖਾਣ ਪਾਣ ਆ ਜਿਹੜਾ ਇਹਨਾਂ ਦਾ ਉਹ ਵੀ ਤਾਂ ਕੁਦਰਤੀ ਹੋ ਗਿਆ ਬਿਲਕੁਲ ਬਿਲਕੁਲ ਉਹਦੇ ਕਰਕੇ ਲੋਕਾਂ ਦੀ ਤਾਂ ਭੀੜ ਹੋਊਗੀ ਵੀ ਯਾਰ ਸਾਨੂੰ ਦਿਓ ਹਾਂਜੀ ਬਹੁਤ ਡਿਮਾਂਡ ਰਹਿੰਦੀ ਹੈ ਇਸ ਚੀਜ਼ ਦੀ ਪਰ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਲਿਮਿਟਿਡ ਜਿਹੀਆਂ ਸਾਲ 'ਚ 2-3 ਗਾਈਆਂ ਜਿਹੜੀਆਂ ਉਹ ਇਸ ਹਿਸਾਬ ਨਾਲ ਹੀ ਸੇਲ ਹੁੰਦੀਆਂ ਵੀ ਦੁੱਧ ਘੱਟ ਜਿਹੜੀ ਪਹਿਲਣ ਦੇ ਅੱਛਾ ਅੱਛਾ ਉਸ ਹਿਸਾਬ ਨਾਲ ਹਾਂਜੀ ਹੁਣ ਕਿੰਨੇ ਕਿੰਨਾ ਕੁ ਆਪਣੇ ਕੋਲ ਸਣੇ ਕਟਰੂ ਬਛਰੂ ਬਾਲਿਆਂ ਨੂੰ ਮੈਂ ਇਹ ਵੀ ਕਈ ਆਪਣੇ ਕੋਲ ਐਵੇਂ ਦੇ ਵੀ ਬੰਦੇ ਜਿਹੜੇ ਆ ਉਹ ਬੁੱਲ ਲੈ ਕੇ ਗਏ ਆ ਜਿਵੇਂ ਕਿਸੇ ਏਰੀਏ 'ਚ ਤੁਸੀਂ ਇੱਕ ਬੁੱਲ ਲੈ ਗਏ ਤੁਸੀਂ ਨੇੜੇ ਤੇੜੇ ਵਾਲੇ ਪਿੰਡਾਂ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਹਾਂ ਵੀ ਇੱਥੇ ਸਾਹੀਵਾਲ ਬੁੱਲ ਆ ਠੀਕ ਆ ਤੁਸੀਂ ਉਹਦੀ ਇੱਕ ਫੀਸ ਰੱਖੋ ਜਿਵੇਂ ਆ ਤੁਸੀਂ ਵੇਖਿਆ ਹੋਣਾ ਘੋੜਿਆਂ ਵਾਲੇ ਤਾਂ ਲੱਖਾਂ ਦੇ ਵਿੱਚ ਚਾਰਜ ਕਰ ਰਹੇ ਆ ਤੁਸੀਂ ਇਹਦੀ 1,000 ਰੁਪਇਆ ਫੀਸ ਰੱਖ ਦਿਓ ਯਾਨੀ 1,000 ਰੁਪਏ ਦੇ ਵਿੱਚ ਤੁਹਾਡੇ ਨੇੜੇ ਤੇੜੇ ਵਾਲੇ ਜਿੰਨੇ ਵੀ ਪਿੰਡਾਂ ਦੇ ਜਿਹੜੇ ਗਾਈਆਂ ਆ ਉਹ ਸਾਰੀਆਂ ਦੀ ਨਸਲ ਬਦਲ ਜਾਣੀ ਹੈ ਜੀ 3 ਸਾਲਾਂ ਬਾਅਦ ਤੁਸੀਂ ਇੱਕ ਹੋਰ ਵੱਛਾ ਲੈ ਜਾਓ ਕਿਉਂਕਿ 3 ਸਾਲਾਂ ਨੂੰ ਉਹਦੀ ਵੱਛੀ ਉਹਦੇ ਕੋਲ ਆ ਜਾਣੀ ਆ ਉਸ ਚੀਜ਼ ਤੋਂ ਬਚਣ ਵਾਸਤੇ ਤੁਸੀਂ ਕੀ ਕਰੋ ਵੀ 3ਰੇ ਸਾਲ ਜਿਹੜਾ ਬੁੱਲ ਜਿਹੜਾ ਉਹ ਐਕਸਚੇਂਜ ਕਰ ਦਿਓ ਸੋ ਉਹ ਵੀ ਹੈਗਾ ਇੱਕ ਉਹ ਆਪਦੇ ਆਪ 'ਚ ਜਿਵੇਂ ਆਪਾਂ ਕੰਮ ਦੀ ਗੱਲ ਕਰਦੇ ਹਾਂ ਰੋਜ਼ਗਾਰ ਦੀ ਗੱਲ ਕਰਦੇ ਹਾਂ ਉਹ ਰੋਜ਼ਗਾਰ ਦਾ ਰੋਜ਼ਗਾਰ ਹੋ ਗਿਆ ਕਿਉਂਕਿ ਤੁਸੀਂ ਜਿਹੜਾ ਵੱਛਾ ਲਿਜਾਓਗੇ ਉਹਦਾ ਸਾਰਾ ਰਿਕਾਰਡ ਹੋਊਗਾ ਉਹਦਾ 4 ਪੀੜ੍ਹੀਆਂ ਦਾ ਮਿਨੀਮਮ ਰਿਕਾਰਡ ਹੋਊਗਾ ਉਸ ਤੋਂ ਜ਼ਿਆਦਾ ਵੀ ਹੋ ਸਕਦਾ ਹੈ ਸੋ ਉਹ ਰਿਕਾਰਡ ਦੇ ਹਿਸਾਬ ਨਾਲ ਤੁਸੀਂ ਇਹ ਵੀ ਇੱਕ ਐਵੇਂ ਦਾ ਨਵਾਂ ਕੰਮ ਕਰ ਸਕਦੇ ਹੋ ਕੀ ਬਾਤ ਹੈ ਬਹੁਤ ਵਧੀਆ ਬਾਈ ਬਹੁਤ ਨਜ਼ਾਰਾ ਆ ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ ਅਤੇ ਇੱਕ ਮੈਂ ਹੋਰ ਗੱਲ ਜਿਹੜੀ ਬਾਈ ਗਾਵਾਂ ਨੂੰ ਜਿਵੇਂ ਬੰਨ੍ਹ ਕੇ ਰੱਖ ਦਿੰਦੇ ਤੁਸੀਂ ਖੁੱਲ੍ਹਾ ਛੱਡਿਆ ਹੋਇਆ ਜਿਵੇਂ ਗਊਸ਼ਾਲਾ 'ਚ ਹੁੰਦੀ ਹਾਂਜੀ ਆ ਤੁਸੀਂ ਵੇਖਿਆ ਹੋਣਾ ਪਿੱਛੇ ਜਿਵੇਂ ਆਪਾਂ ਸੁੱਕ ਨਾ ਜਿਹੜੀ ਆ ਸਾਰੀ ਆ ਪਈ ਆ ਜਿਵੇਂ ਸਰ੍ਹੋਂ ਦਾ ਵੇਸਟ ਹੁੰਦਾ ਆ ਉਹ ਸਰ੍ਹੋਂ ਦੇ ਵੇਸਟ ਨੂੰ ਆਪਾਂ ਕੀ ਕਰਨਾ ਸਿਆਲਾਂ 'ਚ ਆਪਾਂ ਕੋਈ ਪੱਲੜ ਨਹੀਂ ਲਾਉਂਦੇ ਸਾਰਾ ਜਿਹੜਾ ਇਹ ਜੋ ਸ਼ੈੱਡ ਤੁਸੀਂ ਬਣਿਆ ਵੇਖ ਰਹੇ ਹੋ ਇਹ ਸਾਰਾ ਕਾਨਿਆਂ ਦਾ ਬਣਿਆ ਹੋਇਆ ਸੋ ਕਾਨਿਆਂ ਨਾਲ ਕੀ ਆ ਗਰਮੀ 'ਚ ਤਾਂ ਇਹ ਠੰਡਾ ਰੱਖੂਗਾ ਜਿਵੇਂ ਦਰਖਤ ਦੀ ਛਾਂ ਹੁੰਦੀ ਆ ਜਿਵੇਂ ਆਪਣੇ ਕੱਚੇ ਘਰ ਬਣੇ ਹੋਏ ਆ ਉਹ ਸਾਰਾ ਆਪਾਂ ਉਵੇਂ ਮੇਨਟੇਨ ਕੀਤਾ ਆ ਇਹ ਆ ਵੀ ਸਾਲ 'ਚ ਇਹਦੇ ਉੱਤੇ ਇੱਕ ਵਾਰੀ ਕੇਕਲ ਮਿੱਟੀ ਜਿਹੜੀ ਆ ਤੂੜੀ ਮਿੱਟੀ ਆ ਉਹ ਫੇਰਨੀ ਪੈਣੀ ਆ ਜਿਵੇਂ ਇੱਥੇ ਹੁਣੇ ਰੀਸੈਂਟਲੀ ਅਸੀਂ ਤਿਆਰ ਕੀਤੀ ਸੀਗੀ ਉੱਬੜ ਖੱਬੜ ਜਿਹਾ ਹੋਇਆ ਪਿਆ ਤਾਂ ਉਹ ਇੱਕ ਵਾਰੀ ਤੁਹਾਨੂੰ ਜ਼ਰੂਰ ਮੇਨਟੇਨ ਕਰਨੀ ਪੈਣੀ ਆ ਅਦਰਵਾਈਜ਼ ਤੁਹਾਡਾ ਉਹ ਬਿਜਲੀ ਦਾ ਖਰਚਾ ਕੋਈ ਨਹੀਂ ਗਾ ਮਤਲਬ ਉਹ ਜਿਹੜੀਆਂ ਚੀਜ਼ਾਂ ਉਹ ਤੁਹਾਡੀਆਂ ਸੇਵ ਹੋਣਗੀਆਂ ਕੋਈ ਪੱਖੇ ਦੀ ਨਹੀਂ ਲੋੜ ਅਤੇ ਸਿਆਲਾਂ ਦੇ ਵਿੱਚ ਕੋਈ ਪੱਲੜ ਵਗੈਰਾ ਨਹੀਂ ਟੰਗਣ ਦੀ ਲੋੜ ਥੱਲੇ ਤੁਸੀਂ ਜਿਵੇਂ ਪੰਜਾਬ ਦੇ ਵਿੱਚ ਪਰਾਲੀ ਹੁੰਦੀ ਆ ਤਾਂ ਤੁਸੀਂ ਗਿੱਠ ਗਿੱਠ ਸ਼ਾਮ ਨੂੰ ਪਰਾਲੀ ਪਾ ਦਿਓ ਥੱਲੇ ਉਹ ਇੱਕ ਤਾਂ ਛੇਤੀ ਪੈਰਾਂ ਨਾਲ ਕੱਟੀ ਜਾਂਦੀ ਆ ਜੀ ਬਾਕੀ ਗੋਹਾ ਪਿਸ਼ਾਬ ਵਿੱਚ ਮਿਕਸ ਹੋ ਗਿਆ ਤੁਹਾਨੂੰ ਗੋਹਾ ਰੋਜ਼ ਚੱਕਣ ਦੀ ਲੋੜ ਹੀ ਨਹੀਂ ਗੀ ਤੁਸੀਂ ਰੋਜ਼ ਲਿਆ ਕੇ ਪਰਾਲੀ ਪਾਈ ਚਲੋ ਮਹੀਨੇ ਬਾਅਦ ਤੁਸੀਂ ਸਾਰਾ ਉੱਥੇ ਟਰਾਲੀ ਬੈਕ ਕਰੋ ਅਤੇ ਸਾਰੀ ਟਰਾਲੀ ਭਰ ਕੇ ਅਤੇ ਆਪਦੀ ਜਿੱਥੇ ਪਾਉਣੀ ਆ ਪੱਠਿਆਂ ਵਾਲੇ ਥਾਂ 'ਤੇ ਜ਼ਿਆਦਾ ਆਪਾਂ ਯੂਜ਼ ਕਰਦੇ ਹਾਂ ਉੱਥੇ ਜਾ ਕੇ ਆਪਣੀ ਟਰਾਲੀ ਖਾਲੀ ਕਰ ਦਿਓ ਅਤੇ ਇੱਕ ਜਿਹੜਾ ਆਪਣਾ ਕੰਮ ਹੀ ਘੱਟ ਗਿਆ ਆਹ ਜਿਹੜਾ ਪੂਰਾ ਸ਼ੈੱਡ ਡਿਜ਼ਾਈਨ ਆ ਇਸੇ ਹਿਸਾਬ ਨਾਲ ਆ ਵੀ ਇਹਨੂੰ ਅਸੀਂ 2-3 ਮਹੀਨਿਆਂ ਬਾਅਦ ਸਾਫ਼ ਕਰਦੇ ਹਾਂ ਬਾਕੀ ਇਹ ਲਿਬੜਦੀਆਂ ਨਹੀਂ ਗੀਆਂ ਅਤੇ ਉਵੇਂ ਵੀ ਸਾਫ਼ ਸੁਥਰੀਆਂ ਰਹਿੰਦੀਆਂ ਇਹ ਸਾਰੇ ਐਂਗਲ ਖੁੱਲ੍ਹਦੇ ਆ ਟੋਟਲ ਅਤੇ ਜਿਵੇਂ ਟਰੈਕਟਰ ਨੂੰ ਉਸ ਹਿਸਾਬ ਨਾਲ ਘੁਮਾ ਕੇ ਸਾਰਾ ਟਰੈਕਟਰ ਟਰਾਲੀ ਅੰਦਰ ਆ ਜਾਂਦੇ ਆ ਅਤੇ ਉਸ ਹਿਸਾਬ ਨਾਲ ਆਪਾਂ 2-3 ਮਹੀਨੇ ਜਦੋਂ ਸਮਾਂ ਲੱਗੇ ਉਦੋਂ ਸਾਫ਼ ਕਰੀਦਾ ਸੋ ਕੀ ਬਾਤ ਹੈ
ਨਹੀਂ ਬਹੁਤ ਵਧੀਆ ਬਈ, ਅਸਲ 'ਚ ਤੁਸੀਂ ਇਕੱਲਾ ਇਹੀ ਕੰਮ ਨਹੀਂ ਨਾ ਕਰਦੇ, ਨਾਲ ਖੇਤੀ ਵੀ ਹੈ। ਬਿਲਕੁਲ, ਤਾਂ ਕਰਕੇ ਚੀਜ਼ਾਂ ਜੁੜੀਆਂ। ਹਾਂਜੀ, ਤੁਹਾਨੂੰ ਹਰੇਕ ਚੀਜ਼ ਜਿਹੜੀ ਆ ਉਹ ਇਹ ਉੱਧਰ ਕੰਮ ਦੇ ਦਿੰਦੀ ਹੈ, ਉੱਧਰਲੀ ਚੀਜ਼ ਇੱਧਰ ਕੰਮ ਦੇ ਦਿੰਦੀ ਹੈ, ਸਾਰਾ ਕੁਛ ਮੁਕੰਮਲ ਹੋਇਆ। ਚਲੋ ਬਈ ਬਹੁਤ ਵਧੀਆ ਲੱਗਿਆ, ਤੁਸੀਂ ਸੋਹਣਾ ਕੰਮ ਕਰ ਰਹੇ ਹੋ, ਨਜ਼ਾਰਾ ਆਇਆ ਗੱਲਾਂ ਬਾਤਾਂ ਕਰਕੇ। ਢਿੱਡ ਤਾਂ ਨਹੀਂ ਭਰਦਾ ਪਰ ਗੱਲਾਂ ਕਰੀ ਜਾਓ ਜਿੰਨੀਆਂ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਸ਼ੁਕਰੀਆ, ਅਤੇ ਬਹੁਤ ਵਧੀਆ ਲੱਗਿਆ, ਬਹੁਤ ਨਜ਼ਾਰਾ ਆਇਆ। ਲਿਆਉਂਦੇ ਵਾਸਤੇ ਰਹੋ ਤੁਸੀਂ, ਆਪਣੀਆਂ ਗੱਲਾਂ 'ਚੋਂ ਕੁਛ ਵੀ ਕੋਈ ਨਾ ਕੋਈ ਮਾੜੀ ਮੋਟੀ ਕਿਸੇ ਨੂੰ ਸੇਧ ਮਿਲ ਜਾਵੇ, ਉਹ ਚਾਹੇ ਇੰਨੀ ਕੁ ਮਿਲ ਜਾਵੇ, ਅਸੀਂ ਚੰਗਾ ਖਾ ਲਈਏ। ਬਿਲਕੁਲ ਜੀ, ਇੰਨਾ ਹੀ ਬੜਾ ਵਧੀਆ। ਬਿਲਕੁਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ।